मेरा तो अभी इरादा बन रहा था, मैंने कहा चलो को महफिल नात जाते हैं, अभी काफ़ी दिन हो गए हैं बा मरजयों के पीछे लगे हुए हैं, तो चलो ज़रा कोई ज़िक्र खैर हो जाए। तो ये पोस्टर में असल में नबी पाक सल्लल्लाहु अलैहि वसल्लम की हदीस है, आज वो बात हो रही थी इस्मुहु अहमद पे, जिसमें ये मरजई वो ड्रामा लगा रहा था कि मिर्ज़ा ग़ुलाम कादियानी कज़ाब जो है ये इस्मुहु अहमद का मिसदाक है और मिर्ज़े का नाम अहमद है। तो ये हदीस शरीफ है मसनद अहमद की, इसमें नबी पाक सल्लल्लाहु अलैहि वसल्लम फरमाते हैं कि मुझे कुछ ऐसी चीज़ें, कुछ ऐसा अता किया गया है जो अंबिया में से किसी और को नहीं दिया गया। उसमें एक है जी कि मेरी रोब और दबदबे से मदद की गई, फिर मुझे ज़मीन के ख़जानों की कुंजियां दी गईं और मेरा नाम अहमद रखा गया। यानी नबी पाक सल्लल्लाहु अलैहि वसल्लम फरमाते हैं कि अंबिया में से मेरे अलावा किसी और का नाम अहमद नहीं रखा गया, खुदा ने किसी और का नाम अहमद नहीं रखा। तो ये कज़ाब और दज्जाल मिर्ज़ा कादियानी ये कैसे कह रहा है कि जी मेरा नाम अहमद है या मुझे खुदा ने अहमद कहा है, इसका नबूवत का दावा करके फिर ये क्लेम करना कि खुदा ने मेरा नाम अहमद रखा है, इसके कज़ाब होने की बड़ी पुख्ता दलील है जिसका मरजयत के पास कोई जवाब नहीं है। क्योंकि नबी पाक सल्लल्लाहु अलैहि वसल्लम का फरमान है कि नबियों में से किसी को मेरे अलावा अहमद नाम दिए नहीं गया, तो ये मुमकिन ही नहीं है कि बंदा नबूवत का दावा भी करे और कहे जी मेरा नाम अहमद है। तो ये उस कॉन्टेक्स्ट में ये लगाई हुई थी पहले वाले बराड पे, तो वो उस वक्त तो बराड गिर गई थी, फिर नमाज का टाइम हो गया था, मैं चला गया था, तो ये वैसे ही लगा रहा है पोस्टर। ये मसनद अहमद की हदीस शरीफ है और सही हदीस है। लो जी हुण वेखदे आं जी जुमे वाले दिन की कट्टी कट्टा निकलदा जी इहनां दा। अल्लाह खैर करे, ये कहने का मतलब है साकी दे अंदर है वे थोड़ा की कहंदे ने भाइयां दी गल, ओदी मैं दो तीन वाली गल्लां सुनियां ने, लगता है कि ना पहुंच जाएगी कट्टी कट्टा, तो सानू सारयां नू पता की निकलना आखिरी गल ओही है, हवाला उहनां कोल है नहीं देने साकी नू पैणे ने, ओ जमात कोलों लै के दवे या अपनी जेब चू दवे। झूठ मारनो ये फिर कोई नहीं हट दे, एडे कजाब ने जलील हो रहे थे, अगले दिन फिर उस दिन दा जलील हो रहा, तो 3-4 दिन पहले फिर बैठा उ झूठ मारन डिया सी लतीफ मीर। कुरान दे विच लिखिया होया वा कोई बंदा उदों तक मोमन नहीं हो सकता जदों तक उन्होंने मरियम ही हमल ना हो। तो मैं कल पाई है दलील बरनन की बराड़ थी थले, मैं मैसेज असल च कर बैठा, मैं कहा लतीफ मीर क्यों झूठ मारी जाना, ਐ ਮੈਸੇਜ ਕਰਕੇ ਫਿਰ ਮੈਂ ਕਾਲ ਪਾਈ ਤੇ ਅਦੀਲ ਬਰਲਨ ਨੇ ਚੁੱਕੀ ਨਹੀਂ ਕਾਲ। ਨੂੰ ਪਤਾ ਲੱਗ ਗਿਆ ਵੀ ਅਗਲਾ 600 ਯੂਰੋ ਸਾਡੇ ਗਲੇ ਫਿੱਟ ਆ ਤੇ ਇਹ ਨਵਾਂ ਇੱਥੇ ਨਵਾਂ ਭਾਈ ਆਣਾ ਨਹੀਂ। ਅਦੀਲ ਬਰਲਨ ਨੇ ਮੈਨੂੰ ਕੀਤਾ ਸੀ ਫਰੈਂਡ ਸੇ ਐਡ, ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਉਹਨੇ ਪਤਾ ਨਹੀਂ ਕਿੰਨੀਆਂ ਆਈਡੀਆਂ ਤੋਂ ਆ ਰਿਹਾ ਸੀ, ਜਾਨਾ ਹਕਾਲ ਪਾਨਾ ਨਾਲ ਹੀ ਬਲੌਕ ਕਰ ਦਿੰਦਾ ਸੀ, ਤੇ ਉਹਨੂੰ ਪਤਾ ਲੱਗ ਗਿਆ ਸੀ ਕਿ ਕਿਸ ਪਾਸੇ ਆ ਰਹੇ ਨੇ। ਲੇਕਿਨ ਜੋ ਵੀ ਹੈ ਗੱਲ, ਜਿਹੜੀ ਗੱਲ ਸੀ ਪਹਿਲੀ, ਤੁਸੀਂ ਕਹਿੰਦੇ ਝੂਠ ਮਾਰ ਦੁਨੀਆ ਮੁੜਦੇ, ਉਹਨਾਂ ਨੇ ਕਿੰਜ ਮੁੜਨਾ ਹੈ ਜ਼ਿਆ ਰਸੂਲ ਭਾਈ, ਜਿਨ੍ਹਾਂ ਦਾ ਕਿ ਨਾ ਹੈ ਜਿਹਨੂੰ ਇਹ ਫਾਲੋ ਕਰਦੇ ਨੇ ਉਹੀ ਤਾਂ ਜਾਲ ਹੈ, ਕਜ਼ਾਬ ਏਡਾ ਵੱਡਾ, ਤੇ ਫਿਰ ਫਾਲੋਅਰਸ ਵੀ ਤੇ ਉਹੋ ਜਿਹੇ ਹੋਣੇ ਨੇ। ਜ਼ਾਹਰ ਹੈ ਜੀ ਝੂਠ ਇਹਨਾਂ ਦੀ ਰਗਾ ਚ ਵੇ ਇਹ ਨਹੀਂ ਨਿਕਲ ਸਕਦਾ। ਉਹ ਬੜੇ ਪੱਕੇ ਪੈ ਰਹੀ ਹੈ ਮਾਰਦੇ ਝੂਠ,
ਆਮ ਕੋਈ ਅਣਜਾਣ ਬੰਦਾ ਹੋਵੇ ਤਾਂ ਉਹਨੂੰ ਇੰਝ ਹੀ ਲੱਗਦਾ ਜਿੱਦਾਂ ਵਾਕਈ ਤੇ ਭਾਈ ਸੱਚ ਬੋਲਣ ਡਿਆ। ਇੰਝ ਉਹ ਮਾਰਦਾ ਇਹਨਾਂ ਦਾ ਆਦਮ ਸੈਫੀ ਝੂਠ, ਐਡਾ ਪੱਕੇ ਮੂੰਹ ਨਾਲ ਝੂਠ ਮਾਰੇਗਾ ਜੀ। ਓਏ ਹੋਏ, ਅਸਲਾਮ ਅਲੈਕੁਮ ਰਹਿਮਤੁਲਾ। ਵਾਲੇਕੁਮ ਅਸਲਾਮ। ਵਾਲੇਕੁਮ ਅਸਲਾਮ ਰਹਿਮਤੁਲਾ। ਸਰਕਾਰ, ਕੀ ਹਾਲ ਹੈ ਆਪਕਾ? ਬਾਬਰ ਭਾਈ ਕੋਈ ਗੱਲ ਕਰਨਾ ਚਾਹ ਰਹੇ ਸੀ, ਮਾਜ਼ਰਤ ਨਾ ਬਾਬਰ ਭਾਈ, ਤੁਸੀਂ ਕਰ ਲਓ ਜਿਹੜੀ ਗੱਲ ਕਰਨਾ ਚਾਹ ਰਹੇ ਹੋ। ਗੱਲ ਪਤਾ ਕੀ ਹੈ, ਉਹ ਕਹਿੰਦੇ ਨੇ ਕਿ ਹਰਕਤੇ ਨਸਲੋਂ ਕਾ ਪਤਾ ਦੇਤੀ ਹੈ, ਅਤੇ ਇਹ ਜਿਹੜੀਆਂ ਕੰਮੀ ਕਾਰਿਆਂ ਦੀਆਂ ਹਰਕਤਾਂ ਨੇ ਨਾ, ਇਹ ਜਿਹੜਾ ਕੰਮੀ ਆਇਆ ਸੀ ਅਤੇ ਇਸ ਕੰਮੀ ਦੇ ਪੱਲੇ ਕੱਖ ਵੀ ਨਹੀਂ, ਇਹਨੂੰ ਮੈਂ ਪਹਿਲੇ ਦਿਨ ਤੋਂ ਹੀ ਨਾ ਵੇਖ ਲਿੱਤਾ ਸੀ ਕਿ ਕਿਉਂਕਿ ਜਾਹਿਲ, ਇੱਕ ਤਾਂ ਜਾਹਿਲ ਹੈ, ਕਦੀ ਸਕੂਲ ਗਏ ਨਹੀਂ, ਕਦੀ ਬੰਦਿਆਂ 'ਚ ਬੈਠੇ ਨਹੀਂ, ਕਦੀ ਕਿਸੇ ਐਸੀ ਮਜਲਿਸ 'ਚ ਬੈਠੇ ਨਹੀਂ ਜਿੱਥੇ ਕੋਈ ਤਾਲੀਮੀ ਗੁਫਤਗੂ ਹੁੰਦੀ ਹੋਵੇ, ਨਾ ਉਹਨੂੰ ਇੰਨੀ ਤਮੀਜ਼ ਹੈ ਕਿਸੇ ਨਾਲ ਬੁਲਾਉਣਾ ਕਿਸ ਤਰ੍ਹਾਂ, ਗੁਫਤਗੂ ਕਿਸ ਤਰ੍ਹਾਂ ਕਰਨੀ, ਕੱਖ ਨਹੀਂ ਉਹਨੂੰ ਪਤਾ। ਸਿਰਫ ਉਹ ਕਿਸੇ ਕਾਲੇ ਕੋਲੋਂ ਫੋਨ ਲੈ ਲਿੱਤਾ, ਚੋਰੀ ਦੇ ਫੋਨ ਲੈ ਕੇ ਨਾ ਉੱਥੇ ਦੀ ਜਿੱਥੇ ਯੂਰਪ ਦੇ ਵਿੱਚ ਰਹਿੰਦੇ ਨੇ, ਅਤੇ ਉਹਨੂੰ ਕੋਈ 100-50 ਦੇ ਕੇ ਕਿਸੇ ਕੋਲ ਕਾਲੇ ਕੋਲੋਂ ਠੱਗ ਠੇਗ ਲਿੱਤਾ ਫੋਨ, ਅਤੇ ਉਹ ਕਿਸੇ ਆਂਢੀ ਗੁਆਂਢੀ ਨੂੰ ਕਹਿ ਕੇ ਵਿੱਚ ਮੀਡੀਅਮ ਡਾਊਨਲੋਡ ਕਰਵਾ ਕੇ ਅਤੇ ਟਿਕਟੋਕ ਜਾਂ ਇਹ ਸੋਸ਼ਲ ਮੀਡੀਆ ਦੇ 2-4 ਜਿਹੜੇ ਫੋਰਮ ਨੇ ਨਾ, ਇਹਨਾਂ ਨੂੰ ਇਸਤੇਮਾਲ ਕਰਨਾ ਲਿਟਲ ਬਿਟ ਸਿੱਖ ਲਿੱਤਾ ਬਸ, ਅਤੇ ਹੁਣ ਉੱਥੇ ਇਹ ਸਮਝ ਰਹੇ ਨੇ ਅਤੇ ਅਸੀਂ ਬੜੇ ਬੜੇ ਵੱਡੇ ਸ਼ਾਹੂਕਾਰ ਬਣ ਗਏ ਹਾਂ, ਸਾਨੂੰ ਬੜਾ ਕੁਛ ਆ ਗਿਆ। ਸਾਰੀ ਦਿਹਾੜੀ ਯਕੀਨ ਕਰੋ ਇਹੋ ਜਿਹੜੇ ਕੁੱਤੇ ਛਾਪ ਨੇ ਨਾ, ਸਾਰੀ ਦਿਹਾੜੀ, ਠੀਕ ਹੈ ਨਾ, ਮਾਜ਼ਰਤ ਨਾਲ ਹੁਣ ਜਿਹੜੇ ਬੰਦੇ ਸੁਣਦੇ ਪਏ ਨੇ, ਇਸ ਕੰਮੀ ਕਾਰੇ ਵਰਗੇ ਦੀ ਮੈਂ ਗੱਲ ਸੁਣਾਉਂਦਾ ਪਿਆ, ਉੱਥੋਂ ਦੀ ਟੱਪ ਟੁੱਪ ਕੇ ਆਉਂਦੇ ਨੇ ਤਾਰਾਂ ਕ੍ਰਾਸ ਕਰਕੇ ਯੂਰਪ ਦੀਆਂ, ਅਤੇ ਬਾਰਡਰ ਕ੍ਰਾਸ ਕਰਕੇ ਨੇ ਸਾਰੀ, ਦੋ ਦੋ ਚਾਰ ਚਾਰ ਛੇ ਛੇ ਮਹੀਨੇ ਰਹਿੰਦੇ ਨੇ ਉੱਥੇ ਡਿਟੈਂਸ਼ਨ ਸੈਂਟਰ ਦੇ ਵਿੱਚ, ਉਸ ਤੋਂ ਬਾਅਦ ਇਹਨਾਂ ਨੂੰ ਉੱਥੇ ਰੱਖਦੇ ਨੇ ਇੱਕ ਸ਼ੈਲਟਰ ਹੋਮ ਦੇ ਵਿੱਚ, ਉੱਥੇ ਇਹਨਾਂ ਨੂੰ ਇੱਕ ਬੰਦ ਦਿੰਦੇ ਨੇ ਸਵੇਰੇ, ਅਤੇ ਨਾਲ ਉਹਦੇ ਵਿੱਚ ਅੱਧਾ ਦੁੱਧ ਅਤੇ ਅੱਧੇ ਨਾਲੋਂ ਜ਼ਿਆਦਾ ਪਾਣੀ ਪਾ ਕੇ, ਅਤੇ ਉਹ ਸੱਟ ਦਿੰਦੇ ਨੇ ਅੱਗੇ ਲਾ ਫੜ, ਅਤੇ ਉਹ ਸਾਰੀ ਦਿਹਾੜੀ ਇਹਨਾਂ ਨੇ ਉਹ ਬੰਦ ਖਾ ਖਾ ਕੇ ਨਾ, ਜਿਹਨੂੰ ਅਸੀਂ ਬ੍ਰੈਡ ਕਹਿੰਦੇ ਹਾਂ, ਅਤੇ ਉਹ ਇਹਨਾਂ ਨੇ ਉੱਥੇ ਟਾਈਮ ਗੁਜ਼ਾਰਿਆ ਹੁੰਦਾ, ਅਤੇ ਉੱਥੋਂ ਜੋ ਹੀ ਨਿਕਲਦੇ ਇਹਨਾਂ ਨੇ ਵਰਕ ਪਰਮਿਟ ਲੈ ਕੇ ਮਾਰੇ ਗਏ, ਲੁੱਟੇ ਗਏ, ਖੱਪੇ ਗਏ, ਅਤੇ ਉਸ ਤੋਂ ਬਾਅਦ ਜਾ ਕੇ ਕਿਤੇ ਭਾਂਡੇ ਮਾਜਦੇ ਨੇ ਪਏ, ਕਿਤੇ ਫੁੱਟਪਾਥ ਦੇ ਉੱਤੇ ਬੈਠੇ ਨੇ, ਉੱਥੇ ਕਿਸੇ ਦਾ ਸਟਾਲ ਲਾ ਕੇ, ਅਤੇ ਉੱਥੇ ਸ਼ੈਵਾਂ ਵੇਚਦੇ ਪਏ ਨੇ। ਇਹ ਕੰਮੀ ਕਾਰੇ ਨੂੰ ਕੀ ਪਤਾ ਪੈਸੇ ਕੀ ਹੁੰਦੇ ਨੇ, ਇਹ ਲੱਲੀ ਨਾਂਗਾ ਹੈ, ਉੱਥੇ ਸਾਰੀ ਦਿਹਾੜੀ ਯਕੀਨ ਕਰੋ ਹੁੱਕਾ ਪੇ ਭਰਦੇ ਨੇ, ਸਾਰੀ ਦਿਹਾੜੀ ਹੁੱਕਾ ਲੋਕਾਂ ਦੇ ਭਰਦੇ ਨੇ, ਕਿਸੇ ਦੀ ਚੌਕ ਦੇ ਵਿੱਚੋਂ ਕੋਈ ਬੱਕਰੀ ਖੋਲ੍ਹ ਕੇ ਲੈ ਕੇ ਜਾ ਕੇ ਪੱਠੇ ਪੁੱਠੇ ਚਰਾ ਦਿੱਤੇ, ਉਹਨੇ ਸ਼ਾਮ ਨੂੰ ਆ ਕੇ ਉਹਨਾਂ ਨੇ ਪਾਈਆ ਦੁੱਧ ਦੇ ਦਿੱਤਾ, ਇਹਨਾਂ ਦੀ ਬੜੀ ਵੱਡੀ ਈਦ ਹੋ ਜਾਂਦੀ ਹੈ, ਅਤੇ ਇਹ ਜੱਟਾਂ ਦੀਆਂ ਮੱਝਾਂ ਮੁੱਝਾਂ ਚਰਾ ਕੇ ਅਤੇ ਬੱਕਰੀਆਂ ਬੁੱਕਰੀਆਂ ਚਰਾ ਕੇ ਅਤੇ ਆ ਕੇ ਸੋਸ਼ਲ ਮੀਡੀਆ 'ਤੇ ਕਹਿੰਦੇ ਨੇ ਮੈਂ ਜੱਟ ਹਾਂ। ਹੁਣ ਇਹ ਨਹੀਂ ਪਤਾ ਕਿ ਕਿਸ ਜੱਟ ਨੇ ਗਲਤੀ ਕੀਤੀ ਹੈ, ਦੇਖੋ ਜੀ ਜੱਟ ਵੀ ਤਾਂ ਗਲਤੀ ਕਰ ਹੀ ਦਿੰਦੇ ਨੇ ਨਾ, ਹੁਣ ਕਿਸੇ ਜੱਟ ਕੋਲ ਗਲਤੀ ਹੋ ਗਈ ਹੈ, ਤਾਂ ਇਹ ਤਾਂ ਨਹੀਂ ਤੂੰ ਉਹਦਾ ਨਾਮ ਆਪਣੇ ਮੱਥੇ 'ਤੇ ਥੱਪਦੇ ਕਹਿ ਦੇ ਕਿ ਜੀ ਮੈਂ ਵੀ ਜੱਟ ਹਾਂ। ਅਤੇ ਇਹਨਾਂ ਕੰਮੀਆਂ ਨੇ ਨਾ ਇਹ ਵਤੀਰਾ ਫੜ ਲਿੱਤਾ, ਲੁੱਚੇ ਲਫੰਗਿਆਂ ਨੇ, ਜੂਠਾਂ ਨੇ, ਇਹਨੂੰ ਕਹਿੰਦੇ ਨੇ ਅਸਲ ਪੰਜਾਬੀ 'ਚ ਜਿਹੜਾ ਕਹਿੰਦੇ ਜੂਠਾਂ ਨੇ, ਜੂਠ ਇਹ ਕਿਸੇ ਦੇ ਜਿਹੜੇ ਨਾਮ ਇਸਤੇਮਾਲ ਕਰਦੇ ਨੇ, ਜੱਟ ਜੁੱਟ ਹੈ ਕੋਈ ਨਹੀਂ, ਜੱਟਾਂ ਦੀ ਬੜੀ ਗੱਲ ਹੁੰਦੀ ਹੈ, ਅਗਲੇ ਅਗਲੇ ਗੱਲ ਵਿਆਹ ਦਿੰਦੇ ਨੇ ਜਦੋਂ ਗੱਲ ਮੂੰਹੋਂ ਨਿਕਲ ਜਾਵੇ, ਇਹ ਹੈਗੇ ਨੇ ਜੂਠਾਂ, ਜੱਟਾਂ ਦੀਆਂ ਜੂਠਾਂ, ਸਮਝ ਰਹੇ ਨਾ ਤੁਸੀਂ, ਇਹ ਜੂਠ ਹੁਣ ਚਵਲ ਮਾਰ ਬੈਠਾ, ਖੱਚ ਇਹਦੇ ਕੋਲ ਵੱਜ ਗਈ ਹੈ, ਠੀਕ ਹੈ ਨਾ, ਹੁਣ ਉਹ ਕਦੀ ਥੁੱਕਦਾ, ਕਦੀ ਚੱਟਦਾ, ਫਿਰ ਥੁੱਕਦਾ, ਫਿਰ ਚੱਟਦਾ, ਫਿਰ ਥੁੱਕਦਾ, ਫਿਰ ਚੱਟਦਾ, ਇਹੋ ਜਿਹੇ ਬੰਦੇ ਦੇ ਮੂੰਹ ਦੇ ਵਿੱਚ ਜ਼ਬਾਨ ਸਿਰਫ ਥੁੱਕ ਚੱਟਣ ਵਾਸਤੇ ਆਉਂਦੀ, ਹੋਰ ਉਹਦੇ ਪੱਲੇ ਕੱਖ ਨਹੀਂ ਹੈ ਇਸ ਲੱਲੀ ਨਾਂਗੇ ਦੇ, ਅਤੇ ਇਹ ਜਿਹੋ ਜਿਹੀ ਗੰਦੀ ਨਸਲ ਦੇ ਵਿੱਚ ਹੈਗਾ, ਇਹਨੇ ਉਹ ਜਿਹੀ ਹਰਕਤ ਕਰਨੀ ਸੀ ਔਰ ਕਰਦਾ ਪਿਆ। ਅਤੇ ਰਹੀ ਗੱਲ ਪੈਸਿਆਂ ਦੀ, ਜੀ ਜੀ ਇੱਕ ਮਿੰਟ ਮੈਨੂੰ ਤਰ੍ਹਾਂ ਵੀ ਮੈਨੂੰ ਕਰ ਲੈਂਦੇ, ਰਹੀ ਗੱਲ ਪੈਸਿਆਂ ਦੀ, ਪੈਸੇ ਜਿਹੜੇ ਨੇ ਨਾ ਉਹ ਪੈਸੇ ਇਹੋ ਜਿਹੇ ਕਈ ਸੌ ਯੂਰੋ, ਕਈ ਸੌ ਹਜ਼ਾਰ ਯੂਰੋ ਜੁੱਤੀ ਤੋਂ ਵਾਰ ਕੇ ਸੁੱਟਦੀ ਉਸ ਮੁਸਲਮਾਨ ਦੀ ਜਿਹਦੇ ਸੀਨੇ ਦੇ ਵਿੱਚ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਦੀ ਮੁਹੱਬਤ ਹੈ ਔਰ ਅੱਲਾ ਰਸੂਲ ਦਾ ਜਿਹੜਾ ਨਾ ਉਹ ਈਮਾਨ ਉਹਦੇ ਦਿਲ ਦੇ ਵਿੱਚ ਕਾਇਮ ਦਾਇਮ ਹੈ। ਗੁਨਾਹਗਾਰ ਹੋਣਾ ਲਾਮਾ ਨਹੀਂ ਹੈ, ਗੁਸਤਾਖ ਔਰ ਬੇਅਦਬ ਹੋਣਾ ਬੜੀ ਵੱਡੀ ਗਲਤੀ ਹੈ, ਬਹੁਤ ਵੱਡਾ ਜਿਹੜਾ ਨਾ ਧੱਬਾ ਹੈ। ਅਤੇ ਇਹ ਜਿਹੜਾ ਲੱਲੀ ਨਾਂਗਾ ਨਾ,
ਇਹ ਜਿਹੜਾ ਸ਼ਾਹੂਕਾਰ, ਹੁਣ ਇਹਦੇ ਨਾਲ ਕਈ ਲੁੱਚੇ ਲਫੰਗੇ ਉੱਥੇ ਲੱਗੇ ਫਿਰਦੇ ਸੀ, ਮੈਂ ਇੰਝ ਕਰ ਦਾਂਗਾ। ਉਹ ਅੱਗੇ ਉਹ ਜਿਹੜਾ ਚੰਗੜ ਖਾਨ ਉੱਥੇ ਬੈਠਾ ਸੀ, ਉਹ ਕਹਿੰਦਾ ਸੀ ਜੀ ਮੈਂ ਮੀਰ ਸਾਹਿਬ ਦੀ ਇੱਕ ਰਿਕਾਰਡਿੰਗ, ਮੈਨੂੰ ਇਹ ਸੁਣਾ ਦਿਓ ਕਿ ਜੀ ਮੈਨੂੰ ਮੈਂ ਪੈਸੇ ਦਿਆਂਗਾ ਅਤੇ ਮੈਂ ਭਰ ਦਿਆਂਗਾ, ਦੇਖੋ ਜੀ ਮੇਰਾ ਕਿੱਡਾ ਵੱਡਾ ਜਿਗਰ ਹੈ, ਕਿੱਡਾ ਵੱਡਾ ਮੈਂ ਕੋਈ ਕਨਸਲੀ ਆਦਮੀ ਹਾਂ, ਕਿਤੇ ਮੈਂ ਗੱਲ ਕਰ ਦਿੱਤੀ। ਮੈਨੂੰ ਉਹ ਗੱਲ ਯਾਦ ਆ ਕਿ ਕਿਸੇ ਬੰਦੇ ਦੀ ਕੋਈ ਬੰਦਾ ਫੋਤ ਹੋਇਆ ਅਤੇ ਉਹਦੇ ਲਵਾਇਕੀਨ ਦੇ ਵਿੱਚੋਂ ਉੱਠ ਕੇ ਕਿਸੇ ਨੇ ਕਹਿ ਦਿੱਤਾ ਭਾਈ ਜੀ ਕਿਸੇ ਬੰਦੇ ਨੇ ਸਾਡੇ ਬੰਦੇ ਕੋਲ ਲੈਣਾ ਦੇਣਾ ਕਰਨਾ ਜੇ ਅਤੇ ਮੈਂ ਇੱਥੇ ਖੜਾ ਜੇ, ਅਤੇ ਮੈਂ ਉਹਨੇ ਮੁੱਛ ਨੂੰ ਨਾਲੇ ਵੱਟ ਦਿੱਤਾ, ਨਾਲੇ ਚਿੱਟਾ ਪਰਨਾ ਸਿਰ 'ਤੇ ਬੰਨ੍ਹ ਕੇ, ਉਹਨੇ ਕਿ ਜੀ ਮੈਂ ਖਲੋਤਾ ਵਾਂ, ਕਿਸੇ ਬੰਦੇ ਦਾ ਲੈਣਾ ਦੇਣਾ ਤਾਂ ਮੇਰੇ ਨਾਲ ਆ ਕੇ ਗੱਲ ਕਰੋ, ਮੈਂ ਦੇ ਦਿੰਦਾ ਵਾਂ। ਉਹਦੇ ਵਿੱਚੋਂ ਕੋਈ 100-150 ਬੰਦੇ ਨੇ ਹੱਥ ਖੜੇ ਕਰ ਲਏ ਅਤੇ ਜਦੋਂ ਹਿਸਾਬ ਕੀਤਾ ਤਾਂ ਕੋਈ 2-2.5 ਕਰੋੜ ਰੁਪਈਆ ਬਣ ਗਿਆ। ਉਹਨੇ ਕਿਹਾ ਲਿਆਓ ਜੀ ਪੈਸੇ ਰੱਖੋ, ਉਹਨਾਂ ਕਹਾ ਗੱਲ ਇਹ ਕਿ ਮੈਂ ਆਪਣੀ ਗੱਲ 'ਤੇ ਕਾਇਮ ਹਾਂ, ਇਹ ਬੰਦਾ ਮੈਨੂੰ ਉੱਠ ਕੇ ਕਹਿ ਦੇਵੇ ਮੈਂ ਦੇਣੇ ਨੇ, ਮੈਂ ਤੁਹਾਨੂੰ ਦੇ ਦਿੰਦਾ ਵਾਂ, ਨਾ ਉਹਨੇ ਉੱਠਣਾ ਤਾਂ ਨਾ ਉਹਨੇ ਦੇਣੇ ਨੇ। ਇਹੋ ਜਿਹਾ ਹੀ ਉਹ ਸ਼ੰਗੜ ਖਾਨ ਹੈ ਜਿਹਨੇ ਇਹ ਕਹਿ ਦਿੱਤਾ ਜੀ ਮੀਰ ਲਤੀਫ ਦੀ ਆਪਣਾ ਮੈਨੂੰ ਰਿਕਾਰਡਿੰਗ ਸੁਣਾ ਦਿਓ, ਮੀਰ ਲਤੀਫ ਦੀ ਮੈਨੂੰ ਰਿਕਾਰਡਿੰਗ ਸੁਣਾ ਦਿਓ ਅਤੇ ਪੈਸੇ ਮੈਂ ਦੇ ਦੇਣਾ। ਉਹ ਖੱਚੇ ਜਾਣ ਦੀ ਏ, ਉਹ ਝੂਠੇ, ਉਹ ਕਿਸੇ ਦੁਰ ਫਿੜੇ ਮੂੰਹ ਤੇਰੇ ਉਹਨਾਂ ਬੰਦਿਆਂ 'ਤੇ ਜਿਨ੍ਹਾਂ ਨੇ ਤੇਰੇ ਉੱਤੇ ਮਿਹਨਤ ਕਰਕੇ ਤਾਂ ਤੁਹਾਨੂੰ ਜੰਮਿਆ, ਲਾਂਤੀਆ। ਉਹ ਜਦੋਂ ਉਹਦੀ ਰਿਕਾਰਡਿੰਗ ਮੌਜੂਦ ਹੈ ਜਿਹੜੀ ਉਹ ਗੱਲ ਕਹਿੰਦਾ ਪਿਆ ਹੈ ਕਿ ਜੀ 500 ਯੂਰੋ ਆਮਰ ਸਾਹਿਬ ਮੇਰੇ ਸ਼ਹਿਰ ਮੇ ਰਹਤੇ ਹੈ, ਉਨਕੇ ਕਜ਼ਨ ਉਨਕੋ ਜਮਾ ਕਰਾ ਦੇ ਤੋ ਮੈਂ ਹਵਾਲਾ ਜੋ ਨਾ ਔਨਲੋਡ ਅਪਲੋਡ ਕਰ ਦੂੰਗਾ। ਅਤੇ ਉਹ ਕੀ ਉੱਥੇ ਆਪਣਾ ਆਮਰ ਸਾਹਿਬ ਤੁਹਾਡੇ ਘਰ ਨਿਉਂਦਰਾ ਪਾ ਕੇ ਆਏ ਸੀ ਨਾ, ਜਿੱਦਾਂ ਤੁਸੀਂ ਹਿਸਾਬ ਪੇ ਲੈਂਦੇ ਹੋ, ਉਹ ਕਾਹਦੇ ਵਾਸਤੇ 500 ਯੂਰੋ ਤੋਂ ਪੇ ਮੰਗਦਾ ਸੀ? ਅਤੇ ਇਹ ਜਿਹੜਾ ਹੁੱਕਾ ਭਰਨ ਵਾਲੀ ਨਸਲ ਦੇ ਵਿੱਚ, ਹੁੱਕਾ ਭਰਨ ਵਾਲੇ ਖਾਨਦਾਨ ਦੇ ਵਿੱਚੋਂ, ਇਸ ਹੁੱਕੇ ਭਰਨ ਵਾਲੇ ਨੇ ਆ ਕੇ ਜਦੋਂ ਕਿਹਾ ਕਿ ਮੁਝੇ ਤਾਂ ਮੀਰ ਸਾਹਿਬ ਨੇ ਹਵਾਲਾ ਸੈਂਡ ਵੀ ਕਰ ਦਿਆ ਹੈ, ਉਹਨਾਂ ਨੇ ਕਿਹਾ ਮੈਂ ਉਸ ਵੀ ਜ਼ਿਆਦਾ ਦੂੰਗਾ, ਅਤੇ ਨਾ ਜ਼ਿਆਦਾ ਕਹਿਣਾ ਵੀ ਨਹੀਂ ਆਉਂਦਾ ਅਤੇ ਜ਼ਿਆਦਾ ਦੂੰਗਾ। ਅਤੇ ਉਹ ਜ਼ਿਆਦਾ ਜਿਹੜਾ ਤੂੰ ਕਿਹਾ 100 ਯੂਰੋ ਮੈਂ ਤੈਨੂੰ ਜ਼ਿਆਦਾ ਦਾਂਗਾ, ਜ਼ਿਆਦਾ ਦਾਂਗਾ, ਅਤੇ ਤੂੰ ਉੱਥੇ ਹੁਣ ਮੈਂ ਰਮੋ ਕੁਛ ਹੋਰ ਸੁਣਨ ਲੱਗਾ ਸਾ, ਅਤੇ ਲਿਆ ਪੈਸੇ ਦੇ ਤੇ ਵੜ, ਅਤੇ ਹੁਣ ਜਿਹੜੇ ਦਿਨ ਨੇ ਤੂੰ 2 ਦਿਹਾੜੀਆਂ ਵੱਧ ਲਾ ਉੱਥੇ ਮਰੇ, ਲਿਆ ਕੇ ਉੱਥੇ ਪੈਸੇ ਵੱਧ ਦੇ, ਪਤਾ ਲੱਗੇ ਤੂੰ ਵਾਕਈ ਕਿਸੇ ਜੱਟ ਨੇ ਥੁੱਕ ਕੇ ਸੁੱਟਿਆ ਤੈਨੂੰ, ਕਿਸੇ ਜੱਟ ਦੀ ਝੂਠ ਹੈ, ਕਮ ਅਜ਼ ਕਮ ਉਸ ਜੱਟ ਦੇ ਉੱਤੇ ਤੇ ਕਮ ਅਜ਼ ਕਮ ਰਹਿਮ ਕਰ ਜਿਹਦੀ ਤੂੰ ਝੂਠ ਹੈ, ਝੂਠੇ ਜਾਣਦੀ ਏ, ਲਿਆ ਕੇ ਪੈਸੇ ਦੇ ਇੱਥੇ, ਅਤੇ ਪੈਸੇ ਅਸੀਂ ਲੈ ਲਾਂਗੇ ਇਨਸ਼ਾਅੱਲਾ, ਸਾਨੂੰ ਲੈਣੇ ਆਉਂਦੇ ਨੇ ਪੈਸੇ, ਅਤੇ ਤੂੰ ਨਾ ਹਾਂ ਤੂੰ ਦੇ ਹਾਂ ਪੈਸੇ, ਤੇਰੀਆਂ ਕਬਰ ਦੀਆਂ ਕੰਧਾਂ ਦੇ ਵਿੱਚੋਂ ਕੱਢ ਕੇ ਲਿਆ ਕੇ ਤੇਰੇ ਕੋਲ ਪੈਸੇ ਲਾਂਗਾ। ਝੂਠੇ ਜਾਣਦੀ ਹੈ, ਜਦੋਂ ਨਾ ਪੱਲੇ ਹੋਣ ਨਾ, ਕੋਈ ਕੱਖ ਨਾ ਹੋਵੇ, ਗੱਲ ਨਾ ਕਰਨੀ ਹੋਵੇ, ਨਾ ਕੋਈ ਪੱਲੇ ਤੇਰੇ, ਤੇਰੀ ਕਿਸੇ ਨੇ ਵਾਹ 'ਚ ਹੀ ਨਹੀਂ ਲਈ, ਤੇਰੀ ਕਿਸੇ ਬੰਦੇ ਨੇ ਇਹ ਨਹੀਂ ਕਿਹਾ ਕਿ ਜੀ ਇਹ ਝੂਠ ਜਿਹੜੇ ਇਹਦੇ ਕੋਲੋਂ ਕੋਈ ਗੱਲ ਨਿਕਲ ਗਈ ਹੈ ਕੰਮੀ ਕਾਰੇ ਕੋਲੋਂ, ਕੋਈ ਗੱਲ ਨਹੀਂ, ਕੰਮੀ ਤਾਂ ਸਾਡਾ ਹੀ ਹੈ ਨਾ, ਸਾਡਾ ਹੁੱਕਾ ਭਰਦੇ ਰਹੇ, ਕੋਈ ਗੱਲ ਨਹੀਂ, ਅਸੀਂ ਇਹਦੀ ਥਾਂ 'ਤੇ ਭਰ ਦੇਵਾਂਗੇ, ਤੈਨੂੰ ਕਿਸੇ ਨੇ ਥੁੱਕ ਕੇ ਨਹੀਂ ਛੱਟਿਆ, ਕਿਸੇ ਨੇ ਤੈਨੂੰ ਜੁੱਤੀਆਂ 'ਚ ਨਹੀਂ ਪਾਇਆ, ਕਿਸੇ ਨੇ ਤੇਰੇ ਪੱਲੇ ਕੱਖ ਨਹੀਂ ਛੱਡਿਆ, ਇਹ ਨਹੀਂ ਕਿਹਾ ਕਿ ਚੱਲ ਕੋਈ ਗੱਲ ਨਹੀਂ ਦੀਲ, ਤੇਰੇ ਕੋਲ ਚਵਲ ਵੱਜ ਗਈ ਹੈ ਖਾਚੇ ਤੇ ਤੂੰ ਮਾਰ ਬੈਠਾ, ਕੋਈ ਗੱਲ ਨਹੀਂ ਪੁੱਤਰ, ਰਹਿ 100-76 ਤੇਰੇ ਅਸੀਂ ਮਾਰ ਦਿਆਂਗੇ, ਲੇਕਿਨ ਤੈਨੂੰ ਗੰਢਿਆਂ ਤੋਂ ਬਚਾ ਲਾਂਗੇ, ਤੇਰੀ ਥਾਂ 'ਤੇ ਪੈਸੇ ਅਸੀਂ ਭਰ ਦਿੰਦੇ ਹਾਂ। ਬਗੈਰਤ ਆਦਮੀ, ਜੇ ਤੂੰ ਐਡੇ ਜੋਗਾ ਪੁੱਤਰ ਹੁੰਦਾ ਜਾਂ ਤੇਰੇ ਪੱਲੇ ਐਡੇ ਕੋਈ ਗੱਲ ਹੁੰਦੀ, ਇੱਥੇ ਕੋਈ 36-20 ਬੰਦੇ ਉੱਠ ਕੇ ਇਹ ਖਲੋ ਦਿੰਦੇ, ਕੋਈ ਗੱਲ ਨਹੀਂ ਯਾਰ, ਜੇ ਉਹਨੇ ਨਹੀਂ ਵੀ ਕਿਹਾ ਤਾਂ ਮੈਂ ਦੇ ਦਾਂਗਾ। ਮੈਂ ਅੱਗੇ ਵੀ ਗੱਲ ਸੁਣਾਈ, ਯਕੀਨ ਕਰੋ ਜ਼ਿਆ ਬਾਈ, ਬਾਕੀ ਦੋਸਤ ਵੀ ਸੁਣਦੇ ਪਏ ਨੇ, ਇਹ ਕੋਈ 2-3 ਹਫ਼ਤੇ ਪਹਿਲੇ ਦੀ ਗੱਲ ਹੈ ਕਿ ਪਾਕਿਸਤਾਨ 'ਚ ਕਿਸੇ ਨੇ ਮੇਰੀ ਫੇਕ ਆਈ ਡੀ ਬਣਾ ਕੇ ਨਾ, ਅਤੇ ਉਹ ਉੱਥੇ ਕਿਸੇ ਮੇਰੇ ਜਾਣਨ ਵਾਲੇ ਨੂੰ, ਦੋਸਤਾਂ ਯਾਰਾਂ ਨੂੰ, ਕਿਸੇ ਨੂੰ ਇਹਨਾਂ ਨੂੰ ਮੈਸੇਜ ਕਰਦੇ ਰਹੇ ਕਿ ਜੀ ਇੰਨੇ ਪੈਸਿਆਂ ਦੀ ਜ਼ਰੂਰਤ ਹੈ ਅਤੇ ਪੈਸੇ ਫੋਰਨ ਸੈਂਡ ਕਰੋ, ਫਲਾਣੇ ਬੰਦੇ ਨੂੰ ਘੱਲਣੇ ਨੇ, ਕੋਈ ਬਿਮਾਰ ਆਈ ਹੈ ਵੋ। ਉਹ ਮੈਂ ਸੁਬਹਾ ਸੁਬਹਾ ਉੱਠੇ ਹਾਂ, ਕੋਈ ਪਾਕਿਸਤਾਨ ਅਮੈਰੀਕਾ ਦਾ ਤੁਹਾਨੂੰ ਪਤਾ ਟਾਈਮ ਬੜਾ ਡਿਫਰੈਂਸ ਹੈ, ਮੈਂ ਸੁਬਹਾ ਉੱਠੇ ਹਾਂ, ਮੈਨੂੰ ਬੜੇ ਕੋਈ ਮੈਸੇਜ ਆਏ ਜੀ ਹਾਂਜੀ ਭਾਈ ਜੀ ਪੈਸੇ ਪਹੁੰਚ ਗਏ ਨੇ, ਪੈਸੇ ਪਹੁੰਚ ਗਏ ਨੇ। ਮੈਂ ਉਹਨਾਂ ਨੂੰ ਕਾਲ ਕਰਾਂ, ਮੈਂ ਕਿਹਾ ਯਾਰ ਕਿਹੜੇ ਪੈਸੇ ਕਿਹਨੂੰ ਦਿੱਤੇ ਜੇ? ਉਹ ਅੱਗੋਂ ਦੱਸਣ ਜੀ ਤੇਰਾ ਮੈਸੇਜ ਆਇਆ ਸੀ, ਅੱਗੋਂ ਮੈਨੂੰ ਸਕਰੀਨਸ਼ਾਟ ਉਹਨਾਂ ਨੇ ਘੱਲ ਦਿੱਤੇ। ਉਹ ਮੈਂ ਕਿਹਾ ਬੇਵਕੂਫ ਤੁਹਾਡੇ ਨਾਲ ਸਕੈਮ ਹੋ ਗਿਆ ਅਤੇ ਤੁਸੀਂ ਲੁੱਟੇ ਗਏ ਹੋ 4,70,000 ਰੁਪਈਆ। ਕੈਨ ਯੂ ਇਮੈਜਿਨ, 4,70,000 ਰੁਪਈਆ ਤ੍ਰੈ ਬੰਦਿਆਂ ਨੇ, ਇੱਕ ਬੰਦੇ ਨੇ 1 ਲੱਖ ਰੁਪਏ, ਇੱਕ ਨੇ 70,000 ਅਤੇ ਇੱਕ ਨੇ ਪੂਰਾ 3 ਲੱਖ ਰੁਪਈਆ। ਉਹਨੇ ਮੇਰੇ ਸਿਰਫ ਨਾਮ ਦੇ ਉੱਤੇ, ਬਿਲੀਵ ਕਰੋ ਉਹਨਾਂ ਨੇ ਪੈਸੇ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ। ਮੈਂ ਆਪਣੇ ਭਰਾ ਨੂੰ ਛੋਟੇ ਨੂੰ ਕਿਹਾ, ਮੈਂ ਕਿਹਾ ਇਹ ਬੰਦੇ ਨਹੀਂ, ਇਹਨਾਂ ਨੂੰ ਪੈਸੇ ਇਹਨਾਂ ਦੇ ਘਰ ਦੇ ਕੇ ਆ,
ਕਿ ਇਹਨਾਂ ਨੇ ਮੇਰੇ ਨਾਮ 'ਤੇ ਧੋਖਾ ਖਾਧਾ, ਲੇਕਿਨ ਗੱਲ ਇਹ ਵੇ ਕਿ ਮੈਨੂੰ ਇੱਥੇ ਬੈਠਿਆਂ ਨੂੰ ਅਗਰ ਜਿਹੜੇ ਬੰਦੇ ਨੇ ਮੈਨੂੰ ਬਗੈਰ ਪੁੱਛੇ ਦੱਸੇ, ਮੇਰੀ ਆਵਾਜ਼ ਸੁਣੇ ਬਗੈਰ ਇੱਕ ਕਿਸੇ ਦੇ ਫੇਕ ਮੈਸੇਜ ਦੇ ਉੱਤੇ, ਹੁਣ ਸਾਰੇ ਬੰਦੇ ਪਤਾ ਹੁਣ ਹੋਰ ਵੀ ਕੋਈ, ਭਾਵੇਂ ਕੋਈ ਸਕੈਮਰ, ਉਹ ਪਿੱਛੋਂ ਲੱਲੀ ਨਾਂਗਾ ਜਿਹੜਾ ਨਾ ਉਹ ਉਠਾਈ ਗਿਰੀ ਆ, ਜਿਹੜਾ ਕਹਿੰਦਾ ਸੀ ਕਿ ਮੈਂ ਜੱਟਾਂ ਦੀ ਥੋਕਾਂ, ਅਤੇ ਉਸ ਉਹ ਵੀ ਸੁਣਦਾ ਪਿਆ ਹੋਣਾ, ਅਤੇ ਉਹ ਨਾ ਹੋਵੇ ਕਿ ਹੁਣ ਦੁਬਾਰਾ ਫੇਕ ਆਈ ਡੀ ਬਣਾ ਕੇ, ਲੇਕਿਨ ਮੈਂ ਸਾਰਿਆਂ ਨੂੰ ਅਲਰਟ ਕਰ ਦਿੱਤਾ ਉਹਨੇ ਕੋਈ ਐਸਾ ਧੋਖਾ ਖਾਣ ਲੱਗਾ, ਅਤੇ ਅਗਰ ਕਿਸੇ ਬੰਦੇ ਮੇਰੇ ਨਾਮ ਦੇ ਉੱਤੇ ਕੋਈ ਬੰਦਾ ਧੋਖਾ ਖਾ ਕੇ ਅਤੇ ਉਹ ਪੈਸੇ ਲੋਕਾਂ ਨੂੰ ਦੇ ਦੇਵੇ ਨਾ, ਭਾਜੀ ਗੱਲ ਹੁੰਦੀ ਹੈ। ਅਗਲੇ ਕਹਿੰਦੇ ਨੇ ਕਿ ਨਾਮ ਹੀ ਕਾਫੀ ਹੈ, ਇਸ ਵਾਸਤੇ ਨਾਮ ਇਹ ਗੱਲ ਬਣੀ ਹੋਈ ਹੈ, ਅਤੇ ਤੈਨੂੰ ਤਾਂ ਕਿਸੇ ਨੇ ਹੁੱਕੇ ਜੋਗਾ ਵੀ ਨਹੀਂ ਛੱਡਿਆ, ਝੂਠੇ ਜਾਣਦੀ ਏ, ਉਹ ਲਾਂਤੀ ਆਦਮੀ ਆ, ਉਹ ਕੰਮੀ ਕਰ ਆ, ਜੇ ਤੂੰ ਐਡੇ ਜੋਗਾ ਹੁੰਦਾ ਜਾਂ ਤੇਰੇ ਵਿੱਚ ਐਡੀ ਕੋਈ ਗੈਰਤ ਹੁੰਦੀ, ਅਨਾ ਹੁੰਦੀ ਐਡੀ, ਤਾਂ ਥਾਂ ਥਾਂ 'ਤੇ ਤੂੰ ਛਿੱਤਰ ਪਿਆ ਖਾਂਦਾ, ਪੋਲੇ ਪਿਆ ਖਾਂਦਾ, ਥਾਂ ਥਾਂ 'ਤੇ ਤੂੰ ਝਿੜਕਾਂ ਪਿਆ ਖਾਂਦਾ, ਕਮ ਅਜ਼ ਕਮ ਇੰਨਾ ਕੋਈ ਇੱਕ ਬੰਦਾ ਉੱਠ ਕੇ ਕਹਿ ਦਿੰਦਾ ਚੱਲ ਯਾਰ ਇੰਨਾ ਨਾ ਜ਼ਲੀਲ ਕਰੋ, ਕੋਈ ਗੱਲ ਨਹੀਂ, ਖੱਚ 'ਤੇ ਮਾਰ ਹੀ ਬੈਠਾ ਝੂਠ ਦੀ ਝੂਠ, ਲੇਕਿਨ ਕੋਈ ਗੱਲ ਨਹੀਂ ਅਸੀਂ ਪੈਸੇ ਭਰ ਦਿੰਦੇ ਹਾਂ। ਬਹਰਹਾਲ ਗੱਲ ਇਹ ਵੇ ਕਿ ਪੈਸੇ ਛੱਡਣੇ ਨਹੀਂ ਹੈ, ਇਨਸ਼ਾਅੱਲਾ ਲਜ਼ੀਜ਼ ਪੈਸੇ ਲੈਣੇ ਨੇ, ਹੱਕ ਲਾਲ ਦੇ ਪੈਸੇ ਨੇ, ਜਾਂ ਤਾਂ ਜ਼ਬਾਨ ਵੱਢ ਕੇ ਤੁਹਾਡੀ ਤਲੀ 'ਤੇ ਧਰ ਦੇਣ, ਲਓ ਜੀ ਇਹ ਗੰਦੀ ਜ਼ਬਾਨ ਜਿਹੜੀ ਨਾ ਇਸ ਕਾਬਲ ਨਹੀਂ ਹੈਗੀ, ਇਹ ਮੂੰਹ 'ਚ ਰੱਖੀ ਜਾਏ, ਇਹਦਾ ਇਹਦਾ ਥੁੱਕ ਚੱਟਿਆ ਜਾਏ, ਇਹ ਜ਼ਬਾਨ ਤੁਸੀਂ ਰੱਖ ਲਈ ਕਿਸੇ ਕੁੱਤੇ ਨੂੰ ਪਾ ਦਿਓ, ਜਾਂ ਕਿਸੇ ਗਟਰ 'ਚ ਰੋੜ ਦਿਓ, ਜਾਂ ਕਿਸੇ ਨਾਲੀ ਦੇ ਵਿੱਚ ਰੋੜ ਦਿਓ, ਇਹ ਤੁਹਾਡੀ ਹੈ, ਜਾਂ ਇੱਥੇ ਪੈਸੇ ਰੱਖ ਦਿਓ ਜੇ ਆਪਣੀ ਗੱਲ ਰੱਖਣੀ ਪੂਰੀ। ਜੀ ਜੀ ਹਾਂ ਬਾਈ, ਹੁਣ ਮੈਂ ਇੱਥੇ ਕੀ ਗੱਲ ਕਰਾਂ, ਜਿਹੜਾ ਤੁਸੀਂ ਦੱਸ ਰਹੇ ਹੋ ਨਾ ਫਰਾਡ ਵਾਲਾ ਕੰਮ, ਇਹ ਬਹੁਤ ਪਾਕਿਸਤਾਨ 'ਚ ਤੇਜ਼ ਹੋਇਆ ਖੜੁੱਤਾ। ਇਹ 3-4 ਦਿਨ ਪਹਿਲੇ ਮੇਰੇ ਇੱਕ ਦੋਸਤ ਹੈਗਾ ਪੁਲਿਸ ਦੇ ਵਿੱਚ ਆ, ਮੇਰਾ ਬਚਪਨ ਦਾ ਹੀ ਸਾਥੀ ਆ, ਉਹਦੇ ਨਾਲ ਵੀ ਇੰਜੀ ਹੋ ਗਿਆ, ਉਹਨੂੰ ਵੀ ਕਿਸੇ ਕਾਲ ਆ ਗਈ, ਉਹ ਮੈਂ ਤੇਰਾ ਫਲਾਣਾ ਦੋਸਤ ਬੋਲ ਰਿਹਾ, ਕਹਿੰਦਾ ਮੈਨੂੰ ਸਾਲ ਕੁ ਹੋ ਗਿਆ ਮੈਂ ਉਹਦੇ ਨਾਲ ਗੱਲ ਹੀ ਨਹੀਂ ਸੀ ਹੋਈ, ਹੈ ਉਹਦਾ ਬੇਲੀ 'ਚ ਬਾਹਰ ਰਹਿੰਦਾ ਸੀ, ਉਹ ਵੀ ਭਾਈ ਆ ਗਿਆ, ਉਹਨਾਂ ਨੇ ਵੀ ਇੰਜੀ ਉਹਨੂੰ ਫਰਾਡ ਮਾਰ ਲਿਆ, ਤਾਂ ਮੈਨੂੰ ਕਹਿੰਦਾ ਯਾਰ ਪੈਸੇ ਇੰਜੀ ਨੂੰ ਦੇਣੇ ਆ ਕਿਸੇ ਨੂੰ, ਦੋਸਤ ਹੈਗਾ ਮੇਰਾ ਅਤੇ ਉਹਨੇ ਕਿਸੇ ਦੇ ਦੇਣੇ ਆ, ਅਤੇ ਉਹ 50,000 ਰੁਪਇਆ ਚਾਹੀਦਾ, ਅਤੇ ਮੈਂ ਕਿਹਾ ਚਲੋ ਲੈ ਜਾ ਆ ਕੇ। ਉਹ ਮੇਰੇ ਕੋਲ ਜਦੋਂ ਆਇਆ ਸਵੇਰ ਸਵੇਰ ਦੇ ਟਾਈਮ ਹੋਵੇ 8-9 ਵਜੇ ਨਾ, ਅਤੇ ਮੈਂ ਕਿਹਾ ਵੀ ਮੈਂ ਤੈਨੂੰ ਦਿੰਦਾ ਵਾਂ, ਮੈਂ ਅੰਮੀ ਕੋਲ ਫੜ ਕੇ ਪੈਸੇ ਲੈ ਗਿਆ ਬਾਹਰ, ਅਤੇ ਮੈਂ ਕਿਹਾ ਵੀ ਖੈਰ ਆ ਐਡੀ ਕਿਹੜੀ ਐਮਰਜੈਂਸੀ ਬਣੀ ਹੈ। ਕਹਿੰਦਾ ਯਾਰ ਦੋਸਤ ਆ ਉਹਦੀ ਕਾਲ ਆਈ ਆ, ਅਤੇ ਉਹਨੇ ਅੱਗੇ ਕਿਸੇ ਏਜੰਟ ਜੁੰਟ ਦੇ ਦੇਣੇ ਸੀ, ਉਹ ਤੰਗ ਕਰਨ ਡਿਆ ਉਹਨੂੰ, ਅਤੇ ਉਹ ਮੈਂ ਕੌਣ ਆ ਦੋਸਤ ਕਿੱਥੋਂ ਦਾ, ਕਹਿੰਦਾ ਮੇਰਾ ਦੋਸਤ ਹੀ ਆ ਅਤੇ ਪੜ੍ਹਦਾ ਰਿਹਾ ਮੇਰੇ ਨਾਲ ਸਾਊਦੀਆ ਰਹਿੰਦਾ, ਮੈਂ ਉੱਥੇ ਪੈਸੇ ਜੇਬ 'ਚ ਪਾ ਲੈ। ਮੈਂ ਕਿਹਾ ਪਹਿਲੇ ਮੈਨੂੰ ਸਾਰੀ ਗੱਲ ਦੱਸ। ਉਹਨੇ ਜਦੋਂ ਸਾਰੀ ਗੱਲ, ਮੈਂ ਤਾਂ ਇੰਜ ਦੇ ਫਰਾਡ ਦੇ ਅਤੇ ਪੋਸਟਾਂ ਲਾ ਲਾ ਕੇ ਵਟਸਐਪ 'ਤੇ, ਅਤੇ ਮੈਂ ਤਾਂ ਵਟਸਐਪ ਕਾਲੀ ਕੀਤੀ ਪਈ ਹੈ, ਹਾਲਾਂਕਿ ਖੁਦ ਪੁਲਿਸ ਦੇ ਵਿੱਚ ਆ, ਉਹ ਹੈ ਉਹਨੂੰ ਵੀ ਗੇੜਾ ਦੇ ਗਿਆ ਭਾਈ ਉਹ। ਜਦੋਂ ਉਹਨੇ ਮੈਨੂੰ ਸਾਰੀ ਗੱਲ ਸੁਣਾਈ, ਮੈਂ ਕਿਹਾ ਤੂੰ ਇੱਥੇ ਕਾਲ ਕਰ ਆਪਣੇ ਦੋਸਤ ਨੂੰ, ਉਹਨੂੰ ਉਹ ਇੰਜ ਹੋਇਆ ਵੀ ਉਹਨੇ ਕਹਾਣੀ ਇਹ ਫਿੱਟ ਕੀਤੀ ਵੀ ਮੈਂ ਇੱਥੇ ਹੈਗਾ ਵਾਂ ਸਾਊਦੀਆ ਦੇ ਵਿੱਚ, ਅਤੇ ਮੈਂ ਕੁਛ ਪੈਸੇ ਭੇਜਣੇ ਆ ਪਾਕਿਸਤਾਨ, ਅਤੇ ਉਹ ਆਪਣਾ ਸ਼ਨਾਖਤੀ ਕਾਰਡ ਨੰਬਰ ਦੇ, ਉਹ ਸ਼ਨਾਖਤੀ ਕਾਰਡ ਲੈ ਕੇ ਉਹਨੇ ਕੋਡ ਭੇਜ ਦਿੱਤਾ ਤੇਰੇ ਅਕਾਊਂਟ 'ਚ, 4.5 ਲੱਖ ਆ ਗਿਆ, ਅਤੇ ਸਵੇਰੇ ਮੈਂ ਤੈਨੂੰ ਕੋਡ ਦਿਆਂਗਾ, ਅਤੇ ਉਹ ਜਾ ਕੇ ਅਤੇ ਉੱਥੋਂ ਬੈਂਕ 'ਚੋਂ ਲੈ ਲਈ, ਬੈਂਕ ਦੀ ਕਾਲ ਵੀ ਆ ਜਾਏਗੀ ਤੈਨੂੰ, ਮੁੜ ਕੇ ਕਹਿੰਦਾ ਬੈਂਕ ਦੀ ਕਾਲ ਆ ਗਈ ਵੀ ਤੈਨੂੰ ਪੈਸੇ ਕਿੰਨੇ ਭੇਜੇ ਕਿੱਥੋਂ ਆਏ ਆ,
ਉਹ ਕਿਹਾ ਜੀ, ਕਹਿੰਦਾ ਜੀ ਮੇਰੇ ਦੋਸਤ ਨੇ ਭੇਜੇ, ਕਹਿੰਦਾ ਠੀਕ ਆ ਕੱਲ੍ਹ ਸੁਬਹ 10 ਵਜੇ ਤੁਹਾਨੂੰ ਪੈਸੇ ਬੈਂਕ 'ਚੋਂ ਆ ਕੇ ਲੈ ਜਾਣਾ, ਮਿਲ ਜਾਣਗੇ। ਅਤੇ ਉਹ ਸ਼ਾਮ ਨੂੰ ਉਹਨੇ ਕਾਲ ਕਰ ਦਿੱਤੀ ਉਹਨੂੰ, ਕਹਿੰਦਾ ਭਾਈ ਜਿਹੜਾ ਨਾ ਉਸੇ ਟਾਈਮ ਝਟਕ ਬਾਅਦ ਕਾਲ ਕਰ ਦਿੱਤੀ ਉਹਨੇ, ਵੀ ਮੈਨੂੰ ਚਾਹੀਦੇ ਆ ਏਜੰਟ ਦੇ ਦੇਣੇ ਆ, ਅਤੇ ਤੂੰ ਮੈਨੂੰ 1 ਲੱਖ ਰੁਪਈਆ ਉਹਨੂੰ ਏਜੰਟ ਤੋਂ ਭੇਜ ਦੇ, ਅਤੇ ਸਵੇਰੇ ਉੱਥੋਂ ਪੈਸੇ ਤੂੰ ਲਹਿੰਗਾ ਤਾਂ ਉੱਥੋਂ ਦੇ ਦੀ। ਲਓ ਜੀ ਉਹ ਉਹਨੂੰ ਵੀ ਨਾ ਉਹਨੂੰ ਸਮਝ ਆਉਣ ਦਿੱਤੀ, ਕਹਿੰਦਾ ਆਵਾਜ਼ ਵੀ ਉਂਝ ਦੀ ਮੈਨੂੰ ਲੱਗੀ ਉਹਦੀ, ਅਤੇ ਮੈਂ ਉਹਨੂੰ ਕਿਹਾ, ਮੈਂ ਕਹਿੰਦਾ ਸ਼ਨਾਖਤੀ ਕਾਰਡ ਮੈਂ ਭੇਜਦਾ ਵਟਸਐਪ 'ਤੇ, ਕਹਿੰਦਾ ਸਾਊਦੀਆ 'ਚ ਵਟਸਐਪ ਬੰਦ ਆ, ਮੇਰਾ ਵਟਸਐਪ ਨਹੀਂ ਚੱਲ ਰਿਹਾ, ਤਾਂ ਮੈਨੂੰ ਇੰਝ ਸ਼ਨਾਖਤੀ ਕਾਰਡ ਦਾ ਨੰਬਰ ਲਿਖਾ ਦੇ, ਉਹ ਭਾਈ ਉਹਨੂੰ ਦੇਣ ਨੂੰ ਤਿਆਰ ਹੋਵੇ। ਅਤੇ ਉਹ ਤਾਂ ਮੈਂ ਜਦੋਂ ਮੈਨੂੰ ਦੱਸਿਆ ਉਹਨੇ, ਮੈਂ ਕਿਹਾ ਉਹਨੂੰ ਕਾਲ ਕਰ, ਉਹਨੂੰ ਕਾਲ ਕੀਤੀ ਉਹਨੇ, ਕਹਿੰਦਾ ਭਾਈ ਮੈਂ ਤਾਂ ਕੋਈ ਨਹੀਂ ਤੈਨੂੰ ਕਾਲ ਛਾਲ ਕੀਤੀ ਕੋਈ ਨਾ, ਮੈਂ ਤੈਨੂੰ ਪੈਸੇ ਭੇਜੇ ਆ, ਇਹ ਤਾਂ ਫਰਾਡ ਹੋ ਰਿਹਾ ਤੇਰੇ ਨਾਲ। ਇੱਕ ਦਿਨ ਮੈਨੂੰ ਕਾਲ ਆਈ, ਮੈਂ ਕਾਲ ਰਿਕਾਰਡ ਕੀਤੀ, ਮੈਂ ਤੁਹਾਨੂੰ ਕਾਲ ਸੁਣਾਉਂਦਾ ਜ਼ਰਾ, ਐ ਮੇਰੇ ਨਾਲ ਕੀ ਡਰਾਮਾ ਕਰ ਰਿਹਾ ਸੀ। ਜੀ ਮੈਨੂੰ ਕਾਲ ਆ ਰਹੀ, ਜੀ ਜੀ ਸਰ ਰਿਜ਼ਵਾਨ ਨਾਮ ਹੈ ਉਸਕਾ, ਕਿਆ ਕਾਮ ਕਰਦਾ ਹੈ, ਪੜ੍ਹਦਾ ਹੈ ਜੀ, ਕਦੇ ਆਪ ਕਾਮ ਕਰਿਆ, ਮੈਂ ਤਾਂ ਕਾਮ ਤੇ ਆਇਆ ਹੂੰ ਜੀ, ਬੇਟੇ ਨੇ ਆਪਕਾ ਨੰਬਰ ਦੇ ਦਿਆ ਜੀ, ਹਮਾਰੇ ਪਾਸ ਗਾੜੀ ਮਿਲ ਗਿਆ ਹੋਇਆ, ਕਿੰਨੇ ਸਾਲ ਕਾ ਹੈ ਸਰ, ਵੋ ਤਾਂ ਅਭੀ ਬੱਚਾ ਹੀ ਹੈ, 14-15 ਸਾਲ ਕਾ ਹੈ, ਤੋ ਆਪ ਵੋ ਆਪਕੇ ਪਾਸ ਕਿਆ ਕਰ ਰਹਾ ਹੈ, ਕਿਆ ਹੁਆ ਹੈ, ਯੇ ਬਾਤ ਕਰ ਲੈ, ਯੇ ਬਾਤ ਕਰੇ ਬੇਟਾ, ਹੈਲੋ ਰਿਜ਼ਵਾਨ ਕਿਆ ਹੁਆ ਹੈ, ਕਿਆ ਹੁਆ ਹੈ, ਥਾਣੇ ਲੈ ਕਿਆ ਹੁਆ, ਕਿਆ ਹੈ, ਇਨਕੋ ਗਾੜੀ ਮੇ ਬਿਠਾਇਆ, ਸਵਾਲ ਹੈ ਰਿਜ਼ਵਾਨ ਕੋ, ਅਸਲਾਮ ਅਲੈਕਮ, ਜੀ ਵਾਲੇਕੁਮ ਅਸਲਾਮ, ਜੀ ਸਰ ਇੱਕ ਦੋਸਤੋ ਕੇ ਸਾਥ ਤਾਂ ਲੋਫਰ ਵਾਲੇ ਲੜਕੇ ਨੇ, ਉਹਨੇ ਪਿਸਟਲ ਗੋਲੀਆਂ ਬਰਾਮਦ ਹੋਈਆਂ, ਲੰਬਾ ਟਰੇਸ ਕਰ ਕਰ ਲੜਕੇ ਰਹਿ ਚੁੱਕੀ ਹੈ, ਔਰ ਬਾਕੀ ਲੜਕੇ ਥਾਣੇ ਮੇ ਪੇਸ਼ ਕਰ ਦਿਏ, ਰਿਜ਼ਵਾਨ ਕਹਿ ਰਿਹਾ ਕੰਮ ਇਸੇ ਬਾਹਰ ਹੋ ਗਿਆ, ਪੁਲਿਸ ਨਾਲ ਚਾਲਕ ਕਰਾ ਲਓ, ਮੁਝੇ ਨਹੀਂ ਪਤਾ ਤਾਂ ਇਸ ਉੱਪਰ ਕੀ ਕਾਰਵਾਈ ਹੈ, ਤੋ ਪੁਲਿਸ ਹਮੇ ਥਾਣੇ ਮੱਤ ਲੈ ਕਰ ਜਾਏ, ਤੋ ਮੈਂ ਇਨਕੋ ਸਾਈਡ ਪਰ ਕੀ ਆਪਕੀ ਇੱਜ਼ਤ ਔਰ ਕਦਰ ਕੀ ਹੈ, ਕਾਬਲੇ ਇਤਰਾਮ ਸਮਝਾਏ। ਸਰ ਆਪਕੀ ਮਿਹਰਬਾਨੀ ਹੈ, ਵੋ ਹਮਾਰਾ ਬੱਚਾ ਤੋ ਐਸਾ ਹੈ ਹੀ ਨਹੀਂ, ਤੋ ਆਪ ਮਿਹਰਬਾਨੀ ਕਰੇ ਇਨਕੋ ਛੋੜ ਦੇ, ਚਲੋ ਮੈਂ ਇਨਕੋ ਐਸਾ ਚੁੱਕੀ ਆਪ ਸੀ ਸੇ ਚੋਰੀ ਬਾਰ ਬਾਰ ਛੋੜ ਦੇ, ਤੋ ਇੱਕ ਸ਼ਰਤ ਕੇ ਉੱਪਰ, ਯੇ ਬਾਤ ਆਪਕੀ ਔਰ ਹਮਾਰੇ ਬੀਚ ਮੇ ਰਹਿਣੀ ਚਾਹੀਏ, ਇਸ ਬਾਤ ਕਾ ਆਪ ਹਲਫ ਦੇ, ਕਲਮਾ ਪੜੇ ਆਪਣੇ ਬੱਚੇ ਕੇ ਬਾਰੇ ਮੇ ਕਿਸੀ ਕਾ ਕੇ ਬਾਤ ਨਹੀਂ ਕਰਨੇ, ਬੱਚਾ ਜਿਸ ਰਸਾ ਸੀ ਤਬ। ਸਰ ਆਪਕੀ ਮਿਹਰਬਾਨੀ ਹੋਗੀ ਬੜੀ ਬੜੀ, ਆਪ ਉਤਾਰਦੇ ਅਗਰ ਇਸਕੋ ਤੋ ਆਪਕੀ ਨਵਾਜ਼ਿਸ਼ ਹੋਗੀ, ਸਰ ਹਮ ਐਸੇ ਲੋਗ ਹੀ ਨਹੀਂ ਹੈ, ਪਤਾ ਨਹੀਂ ਕਿਵੇਂ ਤੁਮ ਸਾਥ ਚਲਾ ਗਿਆ, ਆਪ ਸ਼ਰੀਕ ਹੋ ਗਏ, ਗਾੜੀ ਚ ਉਤਾਰ, ਮੈਂ ਉਨਕੋ ਉਤਾਰ ਦੇਤਾ ਹੂੰ, ਆਪਕੀ ਔਰ ਹਮਾਰੇ ਦਰਮਿਆਨ ਮੇ ਬਾਤ ਰਹਿਣੀ ਚਾਹੀਏ, ਬੱਚੇ ਕੇ ਬਾਰੇ ਮੇ ਕਿਸੀ ਕਾ ਕੇ ਬਾਤ ਨਹੀਂ ਕਰਨੇ, ਕਲਮਾ ਪੜੇ ਇਸ ਬਾਤ ਕਾ ਆਪ। ਸਰ ਮੁਸਲਮਾਨ ਹੈ ਹਮ, ਯਕੀਨ ਕਰੇ ਹਮ ਬਿਲਕੁਲ ਵੀ ਨਹੀਂ ਬਤਾਏਂਗੇ, ਆਪ ਹਮਾਰਾ ਇਤਨਾ ਭਲਾ ਕਰੇਂਗੇ ਤੋ ਹਮ ਕੈਸੇ ਕਿਉਂ ਬਤਾਏਂਗੇ ਭਲਾ ਕਿਸੇ। ਯਾਰ ਆਪ ਕਲਮਾ ਪੜੇ ਹੈ ਜੀ, ਯਾਰ ਪਰ ਲੈ ਜਾਓ ਇਨਕੋ ਫਿਰ ਘਰ। ਸਰ ਮੁਝੇ ਬਤਾਏ ਕਹਾਂ ਪੇ ਹੈ, ਮੈਂ ਉਨਕੋ ਲੈ ਜਾਤਾ ਹੂੰ, ਆਪ ਛੋੜ ਦੇ, ਆਪਕੀ ਬੜੀ ਮਿਹਰਬਾਨੀ ਹੋ, ਬੱਚਾ ਹਮਾਰਾ ਐਸਾ ਨਹੀਂ ਹੈ, ਵੋ ਪਤਾ ਨਹੀਂ ਕਿਨ ਲੋਕੋਂ ਕੇ ਸਾਥ ਚਲਾ ਗਿਆ ਕਹੀਂ, ਘਰ ਸੇ ਤੋ ਯੇ ਸਕੂਲ ਗਿਆ ਹੁਆ ਥਾ। ਆਪ ਕਲਮਾ ਪੜੇ, ਮੈਂ ਇਨਕੋ ਉਤਾਰ ਦੇਤਾ ਹੂੰ। ਸਰ ਆਪ ਉਤਾਰ ਦੇ, ਬੜੀ ਮਿਹਰਬਾਨੀ ਹੋਗੀ, ਹਮ ਬਿਲਕੁਲ ਆਪਸੇ ਵਾਅਦਾ ਕਰਤੇ ਹੈਂ, ਕਹੀਂ ਵੀ ਹਮ ਨਹੀਂ ਕੋਈ ਬਾਤ ਕਰੇਂਗੇ। ਕਲਮਾ ਪੜੇ ਨਾ ਆਪ ਜੀ, ਕਲਮਾ ਪੜ੍ਹ ਕੇ ਬੋਲੇ। ਸਰ ਜੀ ਲਾ ਇਲਾਹਾ ਇਲੱਲਾਹ ਹਮ ਨਹੀਂ ਬਤਾਏਂਗੇ ਕਿਸੇ ਕੋ ਵੀ, ਆਪ ਲਾ ਇਲਾਹਾ ਇਲੱਲਾਹ ਯੇ ਕਲਮਾ ਹੈ ਜੀ, ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲ ਜੀ, ਮੈਨੂੰ ਕਿਹਾ ਕਿਸੀ ਕੋ ਸਰ ਨਹੀਂ ਬਤਾਏਂਗੇ, ਆਪਕੀ ਮਿਹਰਬਾਨੀ ਹੈ, ਹਮ ਭਲਾ ਕਿਉਂ ਕਿਸੀ ਕੋ ਬਤਾਏਂਗੇ, ਹਮ ਇਸ ਤਰ੍ਹਾਂ ਕੇ ਲੋਗ ਹੀ ਨਹੀਂ ਹੈ। ਕਿਆ ਕਿਆ ਹੈ ਇਸਨੇ, ਹਮਾਰੇ ਬੱਚੇ ਨੇ ਕਿਆ ਕੀਆ, ਰੁਪਏ 35,000 ਲੱਗੇਗਾ ਇਨਕੋ ਛੋੜ ਦਿੱਤਾ।
सर ये क्या बात कर रहे हैं, हम तो इतना 35,000 रुपये किया क्या है मेरे बच्चे ने? चलो ये बात कर ले पहले तो। हेलो हेलो, ये बात करे बेटे के साथ जी। हेलो बेटा क्या हुआ है, क्या मसला क्या हुआ है, किनके साथ गए थे, क्या हम क्यों पकड़ के ले गए? दोस्तों के साथ। और फड़िया क्या होते नुएना ने? मैं दोस्तों के साथ। तो दोस्तों नाल की तो करो, तो स्कूल गया वहां थे, दोस्तों नाल की करन गया होते। अस्सलाम वालेकुम। वालेकुम अस्सलाम। चले बताए अभी कितने करवाते हैं आप? सर मेहरबानी करें आप वैसे छोड़ दें बच्चों को, अब क्या उसने कोई गलती तो की नहीं है ऐसी, तो अब यार आप क्या ड्रामेबाजी लगाई है, ये करवाना है या नहीं करवाना? नहीं नहीं सर ऐसी बात नहीं है, आप गुस्सा क्यों कर रहे हैं, बच्चे को छोड़ दें सर। 35,000 रुपये इतने पैसे आप मांग रहे हैं, इतने पैसे कहाँ से हम ले गए? नहीं नहीं सर मेहरबानी आपकी, ऐसा ना करें, आपकी बड़ी मेहरबानी है। तो कितने करवाते हैं सर? पैसे आप इतने मांग रहे हैं, मेरे पास तो इतने पैसे नहीं है सर, कुछ 4-5 हज़ार रुपये में कर दें सर, मेहरबानी हो गया। सर अब इतने पैसे, गरीब आदमी हम तो इतने पैसे हमारे पास कहाँ से हैं? आप मेरे साथ कर रहे हैं ड्रामा। सर ड्रामा क्यों करेंगे हम भला? पुत्र परेशान नहीं होना, मैं ना करता, मैं सर जी उन्होंने गल कर रहा मैं, तो मैं कर लेना परेशान ना। हाँ जी पैसे मांग रहे हैं पुत्र, मैं कर देना उन्होंने गल। अस्सलाम वालेकुम। जी वाले। हेलो अस्सलाम वालेकुम। वालेकुम सलाम, तेरे नाल कौन है? किधर नाल? गरीब आदमी मेहरबानी है, कोई 4-5 हज़ार रुपये तुम मैं कर देना, थोड़ी मेहरबानी है, छोड़ दो। सर जी मेरा तो एक गरीब मजदूर आदमी है सर जी। 12-13 मुलाजम है मैंने, ये अब कब सर जी आपकी मेहरबानी है, अल्लाह आपको जजा देगा, लेकिन मैं बहुत गरीब आदमी हूँ सर, मेहरबानी करें आप, मैं इतना नहीं वसीयत का कि मैं इतने पैसे दे सकूं, तो 4-5 हज़ार का मैं कर देता हूँ आपको अरेंज। नहीं चलो ऐसे करें, 20,000 करवाते हैं, इनको गाड़ी से सर ऐसा तो ना करे, 20,000 मैं अब इतना कहाँ से ले जाऊंगा यार, करवाने की बात करें बेटा वो नहीं करवा रहे, इनको गाड़ी से बिठाने की बात करवाता है। अच्छा बेटा एक मिनट तुम हौसला करो, मैं ना सर जी से बात कर रहा हूँ, मैं कुछ करता हूँ, परेशान है। हाँ जी सर जी। तो यार की कर रहा है, की ड्रामेबाजी लगी हो गया। सर जी पैसे बहुत ज्यादा कर रहे हैं, आपकी मेहरबानी काम कर ले, मैं गरीब आदमी हूँ यकीन करें, मेरे पास नहीं है इतनी गुंजाइश, अगर मेरे पास होते तो मैं आपसे बलात्कार की बात करता। देखिए 4-5 हज़ार में नहीं होगा। चलो सर जी कुछ 6-7 हज़ार में कर देता हूँ आपको। नहीं नहीं नहीं
सर जी मैं आपको नहीं पता, मैं मजदूर आदमी हूँ, मेरा नहीं इतना, मैं कोई जमीनों वाला थोड़ी हूँ, मजदूरी मैं करता हूँ, तो मेहरबानी आपकी सर जी। हेलो हेलो सर, आपकी मेहरबानी है, मिन्नत है आपकी, मेहरबानी करें, 8,000 रुपया मैं कर देता हूँ आपको, तो आप मेहरबानी करते हैं, बच्चा है छोटा स्टूडेंट है, आपके भी बच्चे होंगे, आप कलमा पढ़े कितने करवाते, मैं इनको क्लियर कर देता हूँ सर जी, मैं 8,000 रुपया करवा देता हूँ, कलमा पढ़ कर बोले जी जी, कलमा बने इस बात का कि आप कितने करवाएंगे, मेरे साथ मुलाजम है, आवाज ओपन है, तू मेरे भैन गई है तो कलमा पढ़ा मैं कुत्ती दिया बच्चा बेहतरीन बेहतरीन बड़ा जबरदस्त गल कर रहे हैं, की चक्कर थी, मेनू तो नहीं समझ लगी, मेरे पास कौन से है? मेरे पास अफसर घर ही बात करें छोटे लोग, हेलो अबू कौन बोल रहे हो, की होया पुलिस ने पड़े रखे है, पुलिस ने पड़े है, की होया किथे गया होया, ਉਹ ਕੀ ਹੋਇਆ ਕੀ ਆ ਕੀ ਗਿਆ ਹੋਇਆ ਕਿੱਥੇ ਸੀ ਜੀ, ਅਸਲਾਮ ਵਾਲੇਕੁਮ, ਵਾਲੇਕੁਮ ਸਲਾਮ ਜੀ, ਇਹ ਮੁੰਡਾ ਕੀ ਕਰਦਾ ਫਿਰ ਤੁਹਾਡਾ, ਇਹ ਤੇ ਮੈਂ ਖਿਆਲ ਆ ਗਿਆ ਹੋਣਾ, ਟਿਊਸ਼ਨ ਗਿਆ ਹੋਏਗਾ ਇਸ ਟਾਈਮ, ਹਾਂ ਬਿਲਕੁਲ ਬਿਲਕੁਲ, ਮੈਂ ਦੱਸਿਆ ਤੇ ਤੁਸੀਂ ਕੀ ਕਰਦੇ ਮਤਲਬ, ਤੁਸੀਂ ਹੈ ਕਿੱਥੋਂ ਬੋਲ ਰਹੇ ਹੋ ਤੇ ਕੌਣ ਗੱਲ ਕਰ ਰਹੇ ਹੋ, ਮੈਨੂੰ ਪਤਾ ਨਹੀਂ, ਐਫ ਐਨ ਜੀ ਐਫ ਐਨ ਜੀ ਤੋਂ ਗੱਲ ਕਰ ਰਹੇ ਹਾਂ, ਛਾਨੇ ਸਸਰੋਂ, ਯਾਰ ਮਸਲਾ ਕੀ ਕੀਤਾ, ਕੀਤਾ ਕੀ ਹੈ, ਨਹੀਂ ਇਹ ਤਾਂ ਟਿਊਸ਼ਨ ਗਿਆ ਹੋਇਆ ਸੀ, ਤੈਨੂੰ ਗੱਲ ਕਰਾਉਣਾ ਮੇਰੀ ਜ਼ਰਾ, ਮੈਂ ਕਿਹਾ ਟਿਊਸ਼ਨ ਦਾ ਟਾਈਮ ਆਇਆ ਤੇ ਇਹ ਕਿੱਧਰ ਫਿਰ ਰਿਹਾ ਸੀ, ਟਿਊਸ਼ਨ ਹੀ ਫੜੇ ਨੇ
ਹੈਲੋ, ਉਹ ਕਿੱਧਰ ਫਿਰ ਰਿਹਾ? ਤੂੰ ਟਿਊਸ਼ਨ ਨਹੀਂ ਗਿਆ? ਤੂੰ ਕਿਹੜੇ ਮੁੰਡਿਆਂ ਨਾਲ ਜਾ ਰਿਹਾ ਸੀ? ਤੂੰ ਕਿਹੜੇ ਮੁੰਡਿਆਂ ਨਾਲ ਜਿਹਨਾਂ ਨਾਲ ਮਿਹਰਬਾਨੀ ਕਰੋ ਉਹਨੂੰ ਛੱਡ ਦਿਓ। ਨਹੀਂ ਯਾਰ, ਪਿਆਰ ਮੁਹੱਬਤ ਹੁਣ ਕੀ ਤੁਸੀਂ ਪਿਆਰ ਮੁਹੱਬਤ ਮੇਰੇ ਕੋਲ ਕਰਾਉਣਾ? ਤੁਸੀਂ ਉਹਨੂੰ ਛੱਡ ਦਿਓ ਯਾਰ, ਸਟੂਡੈਂਟ ਬੰਦਾ ਹੈਗਾ ਉਹ। ਯਾਰ ਜਾਣਦੇ ਬੰਦਾ 20,000 ਰੁਪਈਆ ਉਹਨੇ ਕਿਤੇ ਡਿਗੇਟੀ ਮਾਰ ਲਈ। ਅੱਬੂ ਕਰਵਾ ਦੇ। ਖੈਰ ਜੇ ਤੂੰ ਘਰ ਆਉਂਦਾ ਨਾ ਤਾਂ ਮੈਂ ਤੇਰੀ ਕਰਦਾ ਤਬੀਅਤ ਸਾਫ਼ ਕਰਵਾ ਦੇ। ਗਲਤੀ ਹੋ ਗਈ ਘਰੋਂ, ਤੁਹਾਨੂੰ ਕਿਸੇ ਕੰਮ ਘੱਲੀ ਦਾ ਅੱਗੇ ਤੁਸੀਂ ਕੁੱਤੇ ਦੇ ਬੱਚਿਓ ਜਾ ਕੇ ਨਵਾਂ ਹੀ ਪੰਗਾ ਪਾਤਾ। ਜੀ ਜੀ ਤੁਸੀਂ ਇੰਜ ਕਰੋ ਕਿ ਇਹਨੂੰ ਪਹਿਲੇ ਤੇ ਲਿਜਾਓ ਥਾਣੇ ਤੇ, ਇਹਦਾ ਲਾਓ 5,000। ਇਹ ਕੁੱਤੇ ਦੇ ਪੁੱਤਰ ਨੂੰ ਮੈਂ ਅੱਗੇ 3 ਵਾਰੀ ਸਮਝਾਇਆ ਵਾ ਵੀ ਆਹ ਗਲਤ ਬੰਦਿਆਂ ਦੀ ਛੱਡ ਦੇ ਤੂੰ, ਸੁਬਤ ਇਹ ਬਾਜ਼ ਨਹੀਂ ਆਉਂਦਾ ਤੇ ਇਹਦਾ ਇਲਾਜ ਇਹੀ ਆ। ਇਹਨੂੰ ਥਾਣੇ ਲਿਜਾ ਕੇ ਇਹਦਾ 5,000 ਫਿੱਟ ਕਰੋ। ਉਹ ਜਿਹੜੀ ਕੁੜੀ ਨਾਲ ਜਨਾਹ ਕੀਤਾ ਨਾ, ਉਹ ਮੇਰੇ ਵੱਲ ਵੀ ਭੇਜ ਦਿਓ, ਮੇਰਾ ਆਪਣਾ ਵੀ ਦਿਲ ਕਰ ਰਿਹਾ। ਉਹ ਮੇਰੇ ਵੱਲ ਵੀ ਭੇਜ ਦਿਓ, ਮੇਰਾ ਵੀ ਦਿਲ ਕਰ ਰਿਹਾ। ਕੁੱਤੇ ਦਾ ਬੱਚਾ ਗੱਲੀ ਜਿਹਾ ਬੱਚਿਆ, ਆਪਣੀ ਜਾ ਕੇ ਕਿਸੇ ਭੈਣ ਨੂੰ ਲਿਜਾ ਕੇ ਕਿਧਰੇ ਹੋਰ ਵੇਚੋ ਤੇ ਕਿਸੇ ਹੋਰ ਨੂੰ ਪੇਸ਼ ਕਰੋ ਭੈਣ। ਡਾਕਟਰ ਸਾਹਿਬ ਹੈਗੇ ਕੋਈ ਅਨਾੜੀ ਸੀ, ਉਹਨੂੰ ਇਹ ਨਹੀਂ ਪਤਾ FIA ਐਕਟ ਦੇ ਵਿੱਚ ਨਾ 365 ਹੈ ਨਾ 386 ਹੈ। ਬੰਦੇ ਗਲਤ ਨੂੰ ਉਹਨਾਂ ਨੇ ਫੋਨ ਮਰਾ ਲਿਆ ਸੀ। ਮੇਰੇ ਨਾਲ ਇੰਜ ਦੇ ਕੋਈ 70-75 ਵਾਕਏ ਹੋ ਚੁੱਕੇ ਹੋਣੇ ਮੇਰੇ ਨਾਲ ਇੰਜ ਦੇ ਫਰਾਡ ਕਰਨ ਵਾਲੇ। ਇੱਕ ਵੀ ਬੰਦਾ ਨਹੀਂ ਅੱਜ ਤੇ ਕਾਮਯਾਬ ਹੋਇਆ, ਸਾਰੇ ਗਾਲਾਂ ਕੱਢ। ਅੱਛਾ, ਬਕੂਆ ਜਨਾਹ ਦਾ ਬਣਾ ਰਹੇ ਨੇ ਤੇ ਦਫਾ ਦੱਸਦੇ ਪਏ ਨੇ 365 ਗਵਾ ਦੀਏ ਤੇ 386 ਚੋਰੀ ਦਾ। ਦੱਸੋ ਜੀ ਉਹਨਾਂ ਨੂੰ ਕੀ ਪਤਾ ਸੀ ਅੱਗੇ ਇੰਨੇ ਪੜ੍ਹੇ ਲਿਖੇ ਬੰਦੇ ਨੇ, ਅੱਗੇ ਮਨਾਜ਼ਰ ਬੈਠੇ ਨੇ, ਹਿੱਲਣ ਨਹੀਂ ਦਿੰਦੇ ਇੱਕ ਲਫ਼ਜ਼ ਤੋਂ ਹੀ। ਇੱਕ ਵਾਰੀ ਮੈਂ ਉਦੋਂ ਹੈ ਸੀ ਵਿਹਲਾ ਹੈਗਾ ਸੀਗਾ, ਕੋਈ ਕੰਮ ਸ਼ਾਮ ਮੈਨੂੰ ਕੋਈ ਹੈ ਕੋਈ ਨੀ ਸੀ। ਕੋਈ 2-3 ਦਿਨ ਪਤਾ ਨੀ ਕੀ ਕਿਹੜਾ ਮੌਕਾ ਸੀ, ਕੋਈ ਈਦ ਦਾ ਮੌਕਾ ਸੀ ਜਾਂ ਕੀ ਸੀ, ਨਹੀਂ ਇੰਜ ਹੀ ਕਾਲ ਆ ਗਈ ਮੈਨੂੰ ਤੇ ਮੈਂ 2 ਦਿਨ ਉਹਨਾਂ ਨੂੰ ਪੈਸੇ ਸੈਂਡ ਕਰਦਾ ਰਿਹਾ ਉਹਨਾਂ ਦੇ ਨਾ ਮੋਬਾਇਲ ਅਕਾਊਂਟ 'ਤੇ ਨਾ ਪੈਸੇ 2 ਦਿਨ, ਸ਼ਨਾਖਤੀ ਕਾਰਡ ਨੰਬਰ 2 ਦਿਨ ਮੈਂ ਪੈਸੇ ਸੈਂਡ ਕਰ ਉੱਥੋਂ ਕਰਵਾਇਆ ਸੈਂਡ, ਯਾਰ ਹੋਏ ਨਹੀਂ ਹਲੇ, ਨਹੀਂ ਹੋਏ। ਉਹ ਵਾਪਸ ਜਾ ਕੇ ਪੁੱਛਦਾ, ਉਹ ਕਹਿੰਦੇ ਜੀ ਕੰਪਨੀ ਵਾਲਿਆਂ ਨੇ ਉਹ ਕਹਿੰਦੇ ਤੁਹਾਡੇ ਪੈਸੇ ਫਸ ਗਏ ਆ ਅਤੇ ਹੁਣ 24 ਘੰਟੇ 'ਚ ਵਾਪਸ ਆਉਣਗੇ। ਅੱਛਾ ਮੈਂ ਦੂਜੀ ਦੁਕਾਨ 'ਤੇ ਜਾ ਕਰਾਉਂਦਾ। 2 ਦਿਨ ਮੈਂ ਇਹਨਾਂ ਨੂੰ ਗੇੜੇ ਕਢਾਏ, ਉਹ ਮੈਨੂੰ ਕਾਲ ਕਰ ਦੇਣ, ਮੈਂ ਲੱਗ ਪਿਆ ਕਰਾਂ। ਓਏ ਅੱਛਾ, ਜਿਸ ਤਰ੍ਹਾਂ ਤੁਸੀਂ ਉਹਨੂੰ ਕਿਹਾ ਨਾ ਇਹਨੂੰ ਲਿਜਾਓ ਥਾਣੇ ਤੇ 5,000 ਲਾਓ ਤੇ ਨਾਲੇ ਜਿਹੜੀ ਕੁੜੀ ਇੱਧਰ ਭੇਜੋ।
ਜਿਹੜਾ ਭਰਾ ਹੈ ਛੋਟਾ ਦਾ, ਤੇ ਉਹ ਤੁਹਾਨੂੰ ਪਤਾ ਕਿ ਇਸ ਤਰ੍ਹਾਂ ਨਾ ਜਾਣੂ ਛੂਣੂ ਹੋਣ ਨਾ, ਤੇ ਫਿਰ ਉਹ ਕਾਫੀ ਸਾਰੇ ਦੋਸਤ ਯਾਰ ਯੇ ਉਹ ਸੱਜੇ ਖੱਬੇ ਨਾ ਉਹ ਐਵੇਂ ਰੈਫਰੈਂਸ ਲੜਾਈ ਜਾਂਦੇ ਨੇ ਕੁਛ, ਤੇ ਉਹ ਇੱਕ ਮਤਲਬ ਦੋਸਤ ਸਾਡਾ ਤੇ ਅੱਗੋਂ ਉਹਦਾ ਕੋਈ ਦੋਸਤ ਸੀ, ਉਹਨੂੰ ਇਹ ਪਤਾ ਸੀ ਕਿ ਇਹਨਾਂ ਦਾ ਨਾ ਤਲਕ ਅਲ ਹੈਗਾ, ਤੇ ਉਹ ਕਿਤੇ ਉਹਨੂੰ ਪੁਲਿਸ ਵਾਲੇ ਨੇ ਰੋਕ ਲਿੱਤਾ, ਉਹਨੂੰ ਕਹੇ ਜੀ ਮੇਰਾ ਭਰਾ ਹੈ ਜੀ FIA 'ਚ ਅਤੇ ਉਹਦੇ ਨਾਲ ਗੱਲ ਕਰੋ, ਅਤੇ ਉਹਨੇ ਕਿਤੇ ਫੋਨ ਮਿਲਾ ਕੇ ਨਾ, ਅਤੇ ਕਾਂਸਟੇਬਲ ਸੀ ਉਹਨਾਂ ਨੇ ਕਿਤੇ ਮੁਹਾਫਿਜ਼ ਵਾਲੇ ਨੂੰ ਰੋਕਿਆ, ਅਤੇ ਉਹਦੇ ਨੰਬਰ ਪਲੇਟਾਂ ਨਹੀਂ ਸੀ ਲੱਗੀਆਂ ਬਾਈਕ ਦੀਆਂ, ਨਵੀਂ ਬਾਈਕ ਸੀ ਅਤੇ ਉਹ ਨਹੀਂ ਸੀ, ਅਤੇ ਉਹਨਾਂ ਨੂੰ ਫੋਨ ਕਰਾ ਕੇ ਮੈਨੂੰ ਕਹਿੰਦਾ ਜੀ ਐਂ ਬਾਈ ਜੀ ਐਂ ਗੱਲ ਕਰਨਾ ਜ਼ਰਾ, ਅਤੇ ਉਹਨੂੰ ਪਤਾ ਹੀ ਨਹੀਂ ਕੌਣ ਹੈ ਕਿਤੇ ਨਾਲ ਗੱਲ ਕਰੋ, ਅੱਗੋਂ ਉਹਨੇ ਕਾਂਸਟੇਬਲ ਨੇ ਹਾਂਜੀ ਜੀ ਸਰ, ਕਹਿੰਦਾ ਹਾਂਜੀ ਕੀ ਮਸਲਾ ਹੈ, ਕੌਣ ਸਾਹਿਬ ਉਹ ਕੀ ਗੱਲਬਾਤ ਹੈ, ਉਹਨੇ ਦੱਸਿਆ ਜੀ ਇੰਝ ਮੈਂ ਫਲਾਣਾ ਕਾਂਸਟੇਬਲ ਨੇ ਫਲਾਣੀ ਜਗ੍ਹਾ 'ਤੇ ਉਹਨੂੰ ਰੋਕਿਆ, ਇਹਨਾਂ ਦੀ ਬਾਈਕ ਦੇ ਉੱਤੇ ਲੱਗੇ ਨਹੀਂ ਹੋਏ ਨੰਬਰ ਪਲੇਟਾਂ ਨਹੀਂ ਰੱਖੀਆਂ, ਕਹਿੰਦਾ ਇਹਨਾਂ ਨੂੰ ਉੱਥੇ ਕੰਨ ਫੜਾਓ, ਇਹਨਾਂ ਨੂੰ ਕੰਨ ਫੜਾ ਕੇ ਇਹਦੀ ਤਸਵੀਰ ਖਿੱਚ ਕੇ ਮੈਨੂੰ ਘੱਲੋ, ਅਤੇ ਥਾਣੇ ਜਾ ਕੇ ਇਹਨਾਂ ਨੂੰ ਪਰਚਾ ਦੇ ਦਿਓ ਅਤੇ ਉੱਥੋਂ ਜ਼ਮਾਨਤ ਕਰਵਾ ਕੇ ਆ ਜਾਣਗੇ, ਉਹਨੇ ਫੋਨ ਬੰਦ ਕਰ ਦਿੱਤਾ, ਉਹ ਹੁਣ ਫੋਨ ਕਰੇ ਕਿਹੜਾ ਤੂੰ ਕੰਨ ਫੜ ਮੈਂ ਤੇਰੀ ਤਸਵੀਰ ਖਿੱਚ ਕੇ ਘੱਲੀ, ਉਹ ਫੋਨ ਕਰੇ ਮੇਰੀ ਇੱਕ ਵਾਰੀ ਗੱਲ ਕਰਾਓ ਉਹਦੇ ਨਾਲ, ਕਹਿੰਦਾ ਨਹੀਂ ਤੂੰ ਪਹਿਲੇ ਕੰਨ ਫੜ, ਤੂੰ ਵਾਕਈ ਕੰਨ ਫੜ, ਇਸ ਤਰ੍ਹਾਂ ਅਠਾਈ ਗਿਰੀ ਹੈ ਕਈ ਨਾ ਸਮਟਾਈਮ ਨਹੀਂ ਵੀ ਵਾਕਫ ਹੁੰਦੇ ਨਾ, ਅਤੇ ਨੰਬਰ ਨੰਬਰ ਲੈ ਕੇ ਅੱਗੋਂ ਦੀ ਫੋਨ ਕਰ ਦੇਣਗੇ ਕਿ ਯਾਰ ਹੈ ਫਲਾਣਾ ਬੰਦਾ ਸਾਡਾ ਇਹਦੇ ਨਾਲ ਗੱਲ ਕਰੋ ਜੀ, ਐਵੇਂ ਬਿਲਾ ਬਾਜੀ, ਹਾਂਜੀ ਹਾਂਜੀ ਅੱਲਾ ਮਾਫ ਕਰੇ, ਬੜਾ ਫਰਾਡ ਭਾਈ ਇਹ ਤਾਂ ਚੱਲਿਆ ਹੋਇਆ ਪਾਕਿਸਤਾਨ 'ਚ, ਕਈ ਵਿਚਾਰੇ ਫਸ ਗਏ, ਜਿਹੜਾ ਮੇਰੇ ਨਾਲ ਮੇਰੇ ਨਾਂ 'ਤੇ ਕੀਤਾ ਨਾ ਜਿਹਨੇ ਜਾ ਬਈ, ਅਤੇ ਔਰ ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਜਿਸ ਬੰਦੇ ਨਾਲ 3 ਲੱਖ ਦਾ ਫਰਾਡ ਹੋਇਆ ਨਾ, 3 ਲੱਖ ਰੁਪਏ ਦਾ ਜਿਹਨੇ ਕੀਤਾ, ਉਹ ਬੰਦਾ FBR ਦੇ ਵਿੱਚ ਮੁਲਾਜ਼ਮ ਹੈ ਹਾਜ਼ਰ ਸਰਵਿਸ, ਤੇ ਗ੍ਰੇਡ 16 ਦੇ ਵਿੱਚ ਜਿਹੜਾ ਦੋਸਤ ਹੈਗਾ ਵਾ ਉਹ ਪੈਟਰੋਲਿੰਗ ਪੁਲਿਸ ਦੇ ਵਿੱਚ, ਯੰਗ ਬੰਦਾ ਜੋ ਨੌਜਵਾਨ ਆਦਮੀ ਆ ਲੈ 30-32 ਸਾਲ ਉਮਰ ਆ, ਇਹ ਵੀ ਹਾਂਜੀ ਇਹਨੂੰ ਫੋਨ ਕਰਕੇ ਕਹੇ ਕਿ ਜੀ ਪਛਾਣਿਆ ਜੇ ਕੀ ਹਾਲ ਹੈ ਠੀਕ ਹੋ, ਕਹਿੰਦਾ ਨਹੀਂ ਯਾਰ ਪਛਾਣੀ, ਕਹਿੰਦਾ ਲਓ ਦੱਸੋ, ਬੰਦੇ ਬਾਹਰ ਚਲ ਜਾਣ ਤੁਸੀਂ ਉਹਨਾਂ ਨੂੰ ਪਛਾਣਨੇ ਛੱਡ ਦਿੰਦੇ ਹੋ, ਉਹਨੇ ਇੱਕ ਦੋ ਕੁ ਨਾਮ ਲਿੱਤੇ ਮੈਨੂੰ, ਅੱਗੋਂ ਫਿਰ ਦੱਸ ਰਿਹਾ ਸਟੋਰੀ, ਕਹਿੰਦਾ ਮੈਂ ਕਿਹਾ ਉਹ ਫਲਾਣਾ, ਕਹਿੰਦਾ ਨਹੀਂ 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 ਜਾ ਯਾਰ ਤੁਸੀਂ ਆਣੇ ਨਹੀਂ, ਓਏ ਅੱਛਾ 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 ਅੱਛਾ, ਉਹ ਫਿਰ ਮੇਰਾ ਨਾਂ ਜਦੋਂ ਲਿਆ ਨਾ, ਕਹਿੰਦਾ ਅੱਛਾ ਤੂੰ ਉਹ ਬੋਲਣਾ ਪਿਆ, ਕਹਿੰਦਾ ਹਾਂਜੀ ਯਾਰ ਤੂੰ ਮੇਰੀ ਆਵਾਜ਼ ਨਹੀਂ ਸਿਆਣੀ, ਇੰਝ ਉਹਦੇ ਨਾਲ ਗੱਲ ਕਰੇ, ਕਹਿੰਦਾ ਨਹੀਂ ਯਾਰ ਬਸ ਮੈਂ ਜ਼ਰਾ ਕੰਮ 'ਤੇ ਸਾਂ ਅਤੇ ਉਹ ਕੰਮ ਕਰੋ, ਹਾਂਜੀ ਇਸ ਦਾ ਮਤਲਬ ਤਾਂ ਇਹ ਹੋਇਆ ਕਿ ਆਇੰਦਾ ਕੋਈ ਫੋਨ ਆਵੇ ਜਿਹੜਾ ਸਹੀ ਤਰ੍ਹਾਂ ਨਾ ਦੱਸਿਓ, ਉਹਨੂੰ ਕਦੀ ਨਾ ਆਖੋ ਮੈਂ ਤੈਨੂੰ ਪਛਾਣਿਆ, ਉਹਨੂੰ ਆਖ ਤੂੰ ਆਪ ਦੱਸ ਕੌਣ ਹੈ, ਅਸਲ ਦੇ ਵਿੱਚ ਪਤਾ ਕੀ ਕਰਦੇ ਆ, ਮੈਂ ਇਹਨਾਂ ਦਾ ਤਰੀਕਾ ਵਾਰਦਾ ਤੇ ਇਹਨਾਂ ਦਾ ਨਾ ਮੈਂ ਸਮਝਦਾ ਹਾਂ ਭਲਾ ਕੀ ਕਰਦੇ, ਤੁਹਾਨੂੰ ਵੀ ਅਕਸਰ ਨਾ ਰੋਂਗ ਨੰਬਰ ਤੋਂ ਕਦੇ ਕੋਈ ਕਾਲ ਆਉਂਦੀ ਹੋਏਗੀ, ਕੌਣ ਬੋਲ ਰਿਹਾ ਭਾਈ ਜਾਨ, ਫਲਾਣਾ ਬੋਲ ਰਿਹਾ, ਅੱਛਾ ਕਿੱਥੋਂ ਗੱਲ ਕਰ ਰਿਹਾ, ਮੈਂ ਤਾਂ ਫਲਾਣੇ ਨਾਲ ਗੱਲ ਕਰਨੀ, ਤੁਸੀਂ ਕੌਣ, ਉਹ ਐਵੇਂ ਧੱਕੇ ਨਾਲ ਹੀ ਨਾ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਅਸਲ 'ਚ ਤੁਹਾਡੀ ਨਾ ਜਿਹੜੀ ਵਾਇਸ ਪ੍ਰੋਫਾਈਲ ਲੈ ਰਹੇ ਹੁੰਦੇ, ਤੁਹਾਡੀ ਗੱਲਬਾਤ ਕਰਨ ਦਾ ਅੰਦਾਜ਼ ਕੀ ਆ, ਤੁਸੀਂ ਕਿੰਝ ਬੋਲਦੇ ਹੋ, ਉਹ ਕਲੈਕਟ ਕਰਕੇ ਬਾਅਦ 'ਚ ਫਿਰ ਉਹਨੂੰ ਸਾਰਿਆਂ ਨੂੰ ਐਨਾਲਾਈਜ਼ ਕਰਦੇ ਵੀ ਆ ਬੰਦਾ ਇੰਝ ਦਾ ਲੈ ਜਾਵਾ, ਇੰਝ ਦੀ ਗੱਲ ਆ, ਜਿਸ ਤਰੀਕੇ ਯੂਸਵੀ ਭਾਈ ਵੀ ਅਕਸਰ ਕਿਸੇ ਦੀ ਨਕਲ ਲਾ ਲੈਂਦੇ ਆ, ਉਹ ਫਿਰ ਉਹ ਪੂਰਾ ਸਾਰਾ ਬਾਇਓਡਾਟਾ ਪਹਿਲਾਂ ਉਹਨਾਂ ਕੋਲ ਹੁੰਦਾ ਵਾ, ਫਿਰ ਉਹਦੇ ਕਿਸੇ ਜਾਣ ਵਾਲੇ ਨੂੰ ਕਾਲ ਕਰਦੇ ਆ, ਇਹ ਜਿਹੜਾ ਮੇਰੇ ਦੋਸਤ ਪੁਲਿਸ ਵਾਲੇ ਨੂੰ ਕਾਲ ਆਈ, ਉਹ ਵੀ ਮੈਨੂੰ ਇਹ ਹੀ ਦੱਸ ਰਿਹਾ, ਕਹਿੰਦਾ ਯਾਰ ਉਹਦੀ ਆਵਾਜ਼ ਹੂ ਬਹੂ ਉਹਦੇ ਵਾਲੀ ਸੀ, ਤਾਂ ਮੈਂ ਤੁਹਾਨੂੰ ਭਾਈ ਗੱਲ ਸੁਣੋ, ਸਾਫਟਵੇਅਰ ਆਇਆ ਹੈ ਜਿਸ ਤਰ੍ਹਾਂ ਤੁਸੀਂ ਆਖਿਆ ਨਾ, ਉਹਦਾ ਥੋੜ੍ਹਾ ਜਿਹੀ ਆਵਾਜ਼ ਲੈ ਕੇ ਬਾਅਦ 'ਚ ਕੋਈ ਬੰਦਾ ਹੋਰ ਬੋਲਦਾ ਹੈ, ਅੱਗੋਂ ਆਵਾਜ਼ ਨਿਕਲਦੀ ਹੋਵੇ, ਅਤੇ ਉਹ ਸਾਫਟਵੇਅਰ ਹੈ ਇਸ ਤਰ੍ਹਾਂ ਦਾ, ਅਤੇ ਉਹ ਇੱਕ ਹੈਲੋ ਕੀ ਹਾਲ ਅਸਲਾਮ ਵਾਲੇਕਮ ਕਰਦੇ ਹੋ ਬਸ, ਬਾਕੀ ਜੋ ਮਰਜ਼ੀ ਪਿਛਲਾ ਬੋਲੇ ਦਾ ਇੰਝ ਲੱਗੇਦਾ ਯੂਸਫ ਹੀ ਬੋਲ ਰਿਹਾ ਅਤੇ ਉਧਰੋਂ ਜ਼ਿਆਬ ਬੋਲ ਰਿਹਾ, ਇੰਝ ਹੀ ਮਹਿਸੂਸ ਹੁੰਦਾ, ਅਤੇ ਸਾਫਟਵੇਅਰ ਤਾਂ ਅੱਛਾਈ ਵਾਸਤੇ ਹੁੰਦੇ ਨੇ ਅਤੇ ਚੋਰਾਂ ਦੇ ਹੱਥ ਛੱਡ ਜਾਂਦੇ ਨੇ,
ਅੱਛਾ ਜੀ, ਵੀ ਕਈ ਕਈ ਬੰਦੇ ਇਸ ਤਰ੍ਹਾਂ ਨੇ ਉਹ ਤੁਹਾਡੇ ਕੋਲ ਆਪੇ ਇਨਫੋਰਮੇਸ਼ਨ ਤੁਹਾਡੀ ਲੈ ਰਹੇ ਹੁੰਦੇ ਨੇ, ਜਿਵੇਂ ਹੁਣ ਜਾ ਬੈਨੂ ਰਿਕਾਰਡਿੰਗ ਸੁਣੀ ਨਾ, ਹਾਂਜੀ ਤੁਹਾਡਾ ਮੁੰਡਾ ਫਲਾਣੇ ਦਾ ਕੀ ਹੈ, ਤੁਹਾਡਾ ਉੱਥੋਂ ਉਹ ਫਲਾਣਾ ਕਿੱਥੇ ਵੇ, ਉਹ ਇੱਥੇ ਵੇ, ਹਾਂਜੀ ਉਹ ਇੰਜ ਇਹਨੂੰ ਵੀ ਨਾ ਇਨਫੋਰਮੇਸ਼ਨ ਉਹਦੇ ਕੋਲ ਲਈ ਕਿ ਅੱਛਾ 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 ਉਸ ਕਰਨ ਤੋਂ ਬਾਅਦ ਨਾ ਉਹ ਕਹਿੰਦੇ ਯਾਰ ਬਸ ਮੈਂ ਨਾ ਆ ਰਿਹਾ ਸਾਂ ਪਾਕਿਸਤਾਨ ਅਤੇ ਕੈਸ਼ ਮੇਰੇ ਕੋਲ ਕਾਫੀ ਸਾਰਾ ਸੀ ਅਤੇ ਮੈਂ ਨਾ ਆਪਣਾ ਪੈਸੇ ਨਾ ਸਾਰਿਆਂ ਦੇ ਉਹ ਥੋੜ੍ਹੇ ਥੋੜ੍ਹੇ ਅਕਾਊਂਟ 'ਚ ਪਾਏ ਨੇ ਅਤੇ ਨਾਲ ਤਾਂ ਲਿਆ ਨਹੀਂ ਸਕਦਾ, ਤੁਹਾਨੂੰ ਪਤਾ ਕਿੰਨੀ ਅੱਜ ਕੱਲ੍ਹ ਸਖਤੀ ਹੈ, ਅਤੇ ਯਾਰ ਮੈਂ ਤੇਰੇ ਅਕਾਊਂਟ 'ਚ ਨਾ 10 ਲੱਖ ਰੁਪਈਆ ਪਾਉਣ ਲੱਗਾ ਵਾਂ ਅਤੇ ਉਹ ਮਿਹਰਬਾਨੀ ਯਾਰ ਰੱਖ ਲੈ, ਫਿਰ ਮੈਂ ਵਾਪਸ ਆਵਾਂਗਾ ਤੇਰੇ ਕੋਲ ਲੈ ਲਵਾਂਗਾ। ਅਤੇ ਉਹ ਕਹੇ ਤੂੰ ਫਲਾਣੇ ਅਕਾਊਂਟ 'ਚ ਪਾ ਦੇ, ਫਲਾਣੇ ਦੇ ਅਕਾਊਂਟ 'ਚ ਪਾ ਦੇ, ਉਹ ਕਹੋ ਮੇਰੇ ਕਜ਼ਨਸ ਦੇ ਜਾਂ ਜਿਹੜੇ ਦੂਸਰੇ ਕਰੀਬੀ ਮੇਰੇ ਦੋਸਤ ਨੇ ਉਹਨਾਂ ਦੇ ਨਾਂ ਲਵੇ ਕਿ ਯਾਰ ਉਹਦੇ ਅਕਾਊਂਟ 'ਚ ਪਾ ਦੇ, ਉਹ ਨਹੀਂ ਨਹੀਂ ਮੈਂ ਉਹਦੇ ਫਲਾਣੇ ਦੇ ਅਕਾਊਂਟ 'ਚ ਇੰਨੇ ਪਾਤੇ ਨੇ, ਫਲਾਣੇ ਅਕਾਊਂਟ 'ਚ ਇੰਨੇ ਪਾਤੇ ਨੇ, ਯਾਰ ਤੂੰ ਨਹੀਂ ਪਾਉਣੇ ਤਾਂ ਦੱਸ ਦੇ, ਤੂੰ ਅੱਡਾ ਭਾਰਾਂ 'ਚ ਪੈਣਾ ਪਿਆ ਤੈਨੂੰ ਮੇਰੇ ਪੈਸੇ ਹੁਣ ਚੁੱਭਦੇ ਪੈਣਾ। ਉਹ ਨਹੀਂ ਯਾਰ ਇਹ ਗੱਲ ਨਹੀਂ, ਉਹ ਕਹੇ ਕੋਈ ਗੱਲ ਨਹੀਂ ਯਾਰ ਤੂੰ ਲੈ ਲੈ ਮੇਰਾ ਅਕਾਊਂਟ, ਉਹਦੇ ਅਕਾਊਂਟ ਡਿਟੇਲ ਲੈ ਕੇ ਅਤੇ ਉਹਨੂੰ ਕੋਈ ਐਵੇਂ 5-7 ਮਿੰਟਾਂ ਬਾਅਦ ਨਾ ਆਪਣੇ ਕੋਲ ਹੀ ਫਰਲੂ ਨੰਬਰ ਤੋਂ ਮੈਸੇਜ ਕਰ ਦਿੱਤਾ। ਉਹ ਦਫ਼ਤਰ ਬੈਠਾ ਕਹੇ ਕਿ ਨਹੀਂ ਤੈਨੂੰ ਮੈਸੇਜ ਆ ਗਿਆ, ਹਾਂ ਆ ਗਿਆ ਯਾਰ, ਅਤੇ ਕਿ ਦੇਖ ਜ਼ਰਾ ਆ ਗਿਆ, ਹਾਂ ਜੀ ਆ ਗਿਆ। ਇਹ ਵੀ ਨਹੀਂ ਦੇਖਿਆ ਕਿ ਨੰਬਰ ਕਿਹੜਾ ਉੱਤੇ, ਬਸ ਮੈਸੇਜ ਪੜ੍ਹ ਕੇ ਹਾਂ ਯਾਰ ਵੀ ਬੈਂਕ ਵੱਲੋਂ ਨਾ ਇੰਨੇ ਆ ਗਿਆ ਪੈਸੇ ਮੇਰੇ, 10 ਲੱਖ ਮੇਰੇ ਅਕਾਊਂਟ 'ਚ ਹੋ ਰਿਹਾ। ਅੱਛਾ ਤੈਨੂੰ ਉਹਨਾਂ ਨਾਲ ਕਾਲ ਕਰਨਗੇ, ਕਾਲ ਕਰਕੇ ਤੈਨੂੰ ਮੇਕ ਸ਼ੋਰ ਕਰਨਗੇ ਅਤੇ ਤੂੰ ਉਹਨੂੰ ਕਹਿ ਦੀ ਹਾਂ ਮੈਂ ਜਾਣਦਾ ਮੈਨੂੰ ਅਤੇ ਇਹ ਮੇਰਾ ਦੋਸਤ ਹੈ। ਉਹਨੂੰ ਕਾਲ ਵੀ ਆ ਗਈ, ਕਾਲ ਆ ਕੇ ਉਹਨੇ ਕਿਹਾ ਜੀ ਤੁਸੀਂ ਜਾਣਦੇ ਹੋ ਬੰਦੇ ਨੇ ਅਸਲ ਪੈਸੇ ਤੁਹਾਡੇ ਨਾਲ ਅਸੀਂ ਹੋਲਡ ਕੀਤੇ ਨੇ ਤੁਹਾਡੇ ਅਕਾਊਂਟ 'ਚ, ਅਸੀਂ ਟ੍ਰਾਂਸਫਰ ਨਹੀਂ ਕਰ ਰਹੇ ਅਤੇ ਤੁਸੀਂ ਇਹਨੂੰ ਜਾਣ ਕਿ ਹਾਂ ਹਾਂ ਮੈਂ ਜਾਣਨਾ ਵਾ ਮੇਰਾ ਦੋਸਤ ਅਤੇ ਉੱਥੇ ਰਹਿੰਦਾ। ਉਹਨੇ ਕਿਹਾ ਠੀਕ ਹੈ ਜੀ ਓਕੇ, ਹਮਨੇ ਆਪਕੇ ਅਕਾਊਂਟ ਮੇਂ ਇਤਨੇ ਪੈਸੇ ਟ੍ਰਾਂਸਫਰ ਕਰ ਦੀਏ। ਲਓ ਜੀ ਹੋ ਗਏ, ਨਾਲ ਹੀ ਉਹਨੂੰ ਕਾਲ ਕਰਤੀ, ਕਹਿੰਦਾ ਯਾ ਸਾਦ ਮਸਲਾ ਬਣ ਗਿਆ। ਕੀ ਮਸਲਾ ਬਣਿਆ? ਉਹ ਯਾਰ ਮੈਂ ਪੈਸੇ ਜਦੋਂ ਕੀਤੇ ਨੇ ਨਾ ਅਤੇ ਮੈਨੂੰ ਜਿਹੜਾ ਨਾ IRS ਵਾਲਿਆਂ ਨੇ ਨਾ ਮੈਨੂੰ ਕਾਲ ਕਰ ਦਿੱਤੀ ਕਿ ਤੂੰ ਇੰਨੇ ਪੈਸੇ ਕਿੱਥੋਂ ਟ੍ਰਾਂਸਫਰ ਕਿੱਥੋਂ ਲਿੱਤੇ ਨੇ, ਕਿਉਂ ਟ੍ਰਾਂਸਫਰ ਕਰ ਰਿਹਾ? ਅਤੇ ਯਾਰ ਉਹ ਹੈਗਾ ਸੀ ਆਪਣਾ ਦੇਸੀ ਬੰਦਾ ਅਤੇ ਮੈਂ ਉਹਦੇ ਨਾਲ ਗੱਲ ਕੀਤੀ ਕਿ ਯਾਰ ਤੇਰੀ ਮਿਹਰਬਾਨੀ ਮੁਕਦੀ ਮੁਕਾ, ਤੂੰ ਥੋੜ੍ਹੇ ਪੈਸੇ ਤੂੰ ਰੱਖ ਲੈ। ਅਤੇ ਉਹਨੇ ਨਾ ਪਾਕਿਸਤਾਨੀ ਹੈ ਉਹ ਔਫਿਸਰ, ਅਤੇ ਯਾਰ ਉਹ ਪਾਕਿਸਤਾਨ ਦੇ ਵਿੱਚ ਨਾ ਫਲਾਣਾ ਉਹ ਬੰਦਾ, ਉਹ ਤੁਹਾਨੂੰ ਪਤਾ ਇੱਥੇ ਤਾਂ ਬੜੀ ਸਖਤੀ ਹੈ, ਰਿਸ਼ਵਤ ਨਹੀਂ ਲੈਂਦੇ ਦਿੰਦੇ। ਉਹਨੇ ਕਿਹਾ ਪਾਕਿਸਤਾਨ ਫਲਾਣੇ ਅਕਾਊਂਟ 'ਚ ਮੇਰੇ ਇੰਨੇ ਪੈਸੇ ਪਾ ਦੇ ਅਤੇ ਮੈਂ ਤੇਰੀ ਜਾਨ ਛੱਡ ਦੇਣਾ, ਵਰਨਾ ਨਹੀਂ ਤੂੰ ਅੰਦਰ ਗਿਆ ਪੁੱਤਰ, ਤੇਰਾ ਆਪਣਾ ਸਿਟੀਜ਼ਨਸ਼ਿਪ ਵੀ ਤੇਰੀ ਕੈਂਸਲ, ਤੇਰਾ ਸਾਰਾ ਕੁਛ ਹੀ। ਅਤੇ ਯਾਰ ਤੇਰੀ ਮਿਹਰਬਾਨੀ, ਮੈਂ ਬੜੀ ਮੁਸੀਬਤ 'ਚ ਫਸ ਗਿਆ ਯਾਰ, ਮੈਂ ਕਿਹੜੇ ਵਕਤਾਂ ਨੂੰ ਪੈ ਗਿਆ ਪੈਸੇ ਯਾਰ, ਇਹਨੂੰ ਦੇ ਦੇ। ਅੱਛਾ ਚੱਲ ਤੂੰ ਕਰ ਦੇ, ਮੈਂ ਤੂੰ ਆ ਕੇ ਨਾ ਬਾਕੀ ਪੈਸੇ ਮੈਂ ਤੇਰੇ ਕੋਲ ਲੈ ਲਵਾਂਗਾ, ਤੇਰੀ ਮਿਹਰਬਾਨੀ, 3 ਲੱਖ ਤੂੰ ਮੇਰੇ ਉਹਦੇ 'ਚ ਦੇਣਾ ਅਤੇ 10 ਲੱਖ ਤੇਰੇ 'ਚ ਹੈ ਜੇ, 7 ਤੇਰੇ ਕੋਲ ਰਹਿ ਜਾਏਗਾ। ਉਹਨੇ ਆਓ ਦੇਖਿਆ ਨਾ ਤਾਂ ਉਹ ਦੇਖਿਆ, ਉਹਨੇ ਤਾਂ ਬੈਠੇ ਬੈਠੇ ਫੋਨ ਦੇ ਉੱਤੇ ਟ੍ਰਾਂਸੈਕਸ਼ਨ ਵਾਰੀ, ਜਿਹੜਾ ਆਪਣੇ ਅਕਾਊਂਟ 'ਚ 4.5 ਲੱਖ ਸੀ ਨਾ ਉਹਦੇ 'ਚੋਂ 3 ਲੱਖ ਘੱਲ ਦਿੱਤਾ, ਉਹ ਗਿਆ। ਅਤੇ ਉਸ ਤੋਂ ਬਾਅਦ ਤੂੰ ਕੌਣ ਅਤੇ ਮੈਂ ਕੌਣ, ਉਹ ਛੂ ਮੰਤਰ ਹੋ ਗਏ। ਇਸੇ ਤਰ੍ਹਾਂ ਹੋਰਾਂ ਨੂੰ ਜਿਹਨਾਂ ਨੂੰ ਫੋਨ ਕੀਤਾ, ਇੱਕ ਨੂੰ ਫੋਨ ਕਰਕੇ ਕਹਿੰਦਾ ਜੀ ਉਹ ਬੰਦਾ ਬਿਮਾਰ ਹੈ ਅਤੇ ਉਹਨੂੰ ਅਕਾਊਂਟ ਉਹਦੇ ਪੈਸੇ ਦੇਣੇ ਨੇ ਉਹਦੀ ਬਿਮਾਰੀ ਵਾਸਤੇ, ਅਤੇ ਉਹ ਯਾਰ ਕਿਸੇ ਨੂੰ ਦੱਸਣਾ ਨਹੀਂ ਹੈ, ਅਤੇ ਉਹ ਬਸ ਨਾ ਚੁੱਪ ਛਪੀਤੇ ਚੁੱਪ ਕਰਕੇ ਨਾ ਉਹਨੂੰ ਦੇ ਦੇ। ਉਹਨੇ ਕਿਹਾ ਯਾਰ ਮੇਰੇ ਕੋਲ ਤਾਂ 1 ਲੱਖ ਰੁਪਇਆ ਹੈ ਵੇ ਫੋਰਨ, ਕਹਿੰਦਾ ਚੱਲ 1 ਲੱਖ ਕਰ ਦੇ ਬਾਕੀ ਮੈਂ ਕਿਸੇ ਹੋਰ ਨੂੰ ਕਹਿੰਦਾ। ਲਓ ਉਹ ਕਰਵਾਇਆ, ਇੱਕ ਉਹ 70,000 ਕਰਵਾਇਆ, ਉਹਨੂੰ ਵੀ 1 ਲੱਖ ਕਿਹਾ ਸੀ ਅਤੇ ਉਹਨੇ ਉਹਦੇ ਕੋਲ 70 ਨਿਕਲਿਆ, ਉਹਨੇ 70 ਕਰ ਦਿੱਤਾ। ਅਤੇ ਬਾਅਦ 'ਚੋਂ ਮੈਨੂੰ ਮੈਸੇਜ ਕਰਨ, ਭਾਈ ਜੀ ਪੈਸੇ ਪਹੁੰਚ ਗਏ। ਨਹੀਂ ਯੂਸੀ ਭਾਈ ਇਹਦੀ ਨਾ ਜੀ ਜੀ ਮਾਜ਼ਰ ਨਾਲ ਕੱਟ ਰਿਹਾ, ਇਹਦੀ ਇੱਕ ਟਰਮ ਹੈ ਇੱਥੇ ਆਖਦੇ ਨੇ ਫਿਸ਼ਿੰਗ, ਇੱਕ ਆਖੀ ਦੀ ਇੱਕ ਹੁੰਦੀ ਹੈ ਸਫੇਅਰ ਫਿਸ਼ਿੰਗ, ਇੱਕ ਹੁੰਦੀ ਹੈ ਰੈਗੂਲਰ ਫਿਸ਼ਿੰਗ। ਰੈਗੂਲਰ ਫਿਸ਼ਿੰਗ ਤਾਂ ਹੁੰਦੀ ਹੈ ਜਿਵੇਂ ਮਤਲਬ ਜੇ ਡਾਕਟਰ ਸਾਹਿਬ ਨੂੰ ਕਾਲਸ ਵਗੈਰਾ ਆ ਰਹੀਆਂ ਹਨ, ਉਹਨਾਂ ਕੋਲ ਇਨਫੋਰਮੇਸ਼ਨ ਲੈ ਰਹੇ ਨੇ, ਅਤੇ ਜਿਹੜੀ ਹੈ ਨਾ ਸਫੇਅਰ ਫਿਸ਼ਿੰਗ ਉਹ ਉਹਨਾਂ ਕੋਲ ਤੁਹਾਡੀਆਂ ਜਾਂ ਤੁਹਾਡੇ ਬਾਰੇ 'ਚ ਇਨਫੋਰਮੇਸ਼ਨ ਹੁੰਦੀ ਹੈ ਅਤੇ ਉਹਨੂੰ ਉਹ ਯੂਟੀਲਾਈਜ਼ ਕਰਕੇ ਲੋਕਾਂ ਨਾਲ ਫਰਾਡ ਕਰਦੇ ਨੇ। ਅਤੇ ਵਾਕਈ ਇਹ ਮਤਲਬ ਇਨਸਾਨ ਨੂੰ ਬੜਾ ਮੁਹਤਿਆਤ ਰਹਿਣਾ ਚਾਹੀਦਾ, ਇਸਪੈਸ਼ਲੀ ਸ਼ੇਅਰਿੰਗ ਦੇਅਰ ਪਬਲਿਕ ਇਨਫੋਰਮੇਸ਼ਨ, ਮਤਲਬ ਪਬਲਿਕਲੀ ਅਵੇਲੇਬਲ ਇਨਫੋਰਮੇਸ਼ਨ 'ਤੇ,
ਕਿਉਂਕਿ ਇਹ ਤਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਫੈਲਿਆ ਤਾ। ਮੇਰੇ ਕੋਲ ਇਗਜ਼ੈਂਪਲ ਇੱਥੇ ਰੀਸੈਂਟਲੀ ਮੈਂ ਇੱਕ ਆਰਟੀਕਲ ਪੜ੍ਹ ਰਿਹਾ ਹਾਂ, ਉਹਦੇ 'ਚ ਇਹ ਹੀ ਕਿ ਤੁਸੀਂ ਯਕੀਨ ਨਹੀਂ ਕਰੋਗੇ, ਗੂਗਲ ਦਾ ਕੇਸ ਹੋਇਆ ਪੋਲੈਂਡ ਦੇ ਅੰਦਰ ਇੱਕ ਬੰਦੇ 'ਤੇ ਮਿਲੀਅਨਸ ਆਫ ਡਾਲਰ ਦਾ। ਕੀ ਵਜ੍ਹਾ ਸੀ? ਉਹ ਖਾਲੀ ਇਨਵੋਇਸ ਬਣਾ ਕੇ ਗੂਗਲ ਨੂੰ ਭੇਜ ਛੱਡਦਾ ਸੀ ਅਤੇ ਗੂਗਲ ਪੇ ਕਰਦਾ ਰਿਹਾ ਡੇਟਾ ਸੈਂਟਰ ਦੀ ਮੈਂਟੇਨੈਂਸ ਲਈ। ਅਤੇ ਮਤਲਬ ਜਿੰਝ ਤੁਸੀਂ ਆਪ ਹੀ ਮਾਸ਼ਾਅੱਲਾ ਬਾਹਰ ਹੋਇਆ, ਬੜਾ ਕਾਮਨ ਹੈ ਫਰੋਡ ਇਹੋ ਜਿਹੇ, ਅਤੇ ਪਾਕਿਸਤਾਨ ਦੇ ਵਿੱਚ ਤਾਂ ਉਸ ਲੈਵਲ 'ਤੇ ਨਹੀਂ ਪਹੁੰਚੇ, ਲੇਕਿਨ ਫਿਰ ਵੀ ਹੈ ਨੇ। ਕਿਉਂਕਿ ਸਪੈਸ਼ਲੀ ਮੈਂ ਜਦੋਂ ਉੱਥੇ ਹਾਂ, ਇਹ ਲਾ ਲਓ ਤੁਹਾਡੇ ਉਹ ਰੀਚ ਆਊਟ ਕਰਦੇ ਨੇ, ਬਈ ਆਪਕਾ ਕਾਰਡ ਬਲੋਕ ਹੋ ਗਿਆ ਹੈ, ਆਪ ਇਹ 14 ਡਿਜਿਟ ਆਪਣੇ 14 ਡਿਜਿਟ ਬਤਾ ਦੇ, 16 ਡਿਜਿਟ ਆਪ ਆਪਣੇ ਦੇ। ਅਬ ਮੁਝੇ ਪਤਾ 16 ਡਿਜਿਟ ਦੀਏ ਤੋਂ ਪਿੱਛੇ ਪਿੱਛੇ ਰਹਿ ਜਾਤਾ CVC ਨੰਬਰ, ਤੋ ਵੋ ਦੇ ਦੋ, ਆਪ ਕਹੀਂ ਪੇ ਵੀ ਆਨਲਾਈਨ ਟ੍ਰਾਂਜੈਕਸ਼ਨ ਮਾਰ ਲਓ। ਤੋ ਇਹ ਚੀਜ਼ੇ ਅੱਜ ਕੱਲ੍ਹ ਟੈਕਨੋਲੋਜੀ ਕੇ ਸਾਥ, ਜੈਸੇ ਕਹਤੇ ਹੈ ਪ੍ਰੋਜ਼ ਐਂਡ ਕੋਨਸ, ਇਹ ਸਾਥ ਸਾਥ ਹੀ ਹੈ। ਅੱਛਾ ਜ਼ਿਆ ਭਾਈ, ਮੈਂ ਇਹ ਪੁੱਛਣਾ ਚਾਹੁੰਦਾ ਸਾਂ, ਜਿਸ ਵੇਲੇ ਉਹਨਾਂ ਤੁਹਾਨੂੰ ਆਖਿਆ ਕਿ ਰਿਜ਼ਵਾਨ ਤੁਹਾਡਾ ਬੇਟਾ, ਉਸ ਵੇਲੇ ਰਿਜ਼ਵਾਨ ਅਸਲ ਵਿੱਚ ਕਿੱਥੇ ਸੀ? ਅਤੇ ਬੇਟਾ ਹੈ ਤੁਹਾਡਾ ਰਿਜ਼ਵਾਨ? ਔਰ ਨਹੀਂ ਯਾਰ, ਕੋਈ ਵੀ ਨਹੀਂ ਹੈ। ਉਹਨੇ ਮੈਨੂੰ ਪੁੱਛਿਆ ਵੀ ਨਾ ਕੋਈ ਰਿਜ਼ਵਾਨ ਆ ਤੇ ਨਾ ਕੋਈ ਅਫਜ਼ਲ, ਕੁਛ ਵੀ ਨਹੀਂ ਹੈ। ਮੈਂ ਉਹਨਾਂ ਨੂੰ ਪੱਕਿਆ ਕਰ ਰਿਹਾ ਸੀ, ਮੈਨੂੰ ਕਹਿੰਦਾ ਤੁਹਾਡਾ ਬੇਟਾ ਕਿੱਥੇ ਵੇ? ਮੈਂ ਕਿਹਾ ਜੀ ਕਿਹੜਾ ਬੇਟਾ, ਕੀ ਨਾਂ ਤੁਹਾਡੇ ਬੇਟੇ ਦਾ? ਮੈਂ ਕਿਹਾ ਉਹਦਾ ਨਾਂ ਤਾਂ ਰਿਜ਼ਵਾਨ। ਉਹ ਜਦੋਂ ਮੈਨੂੰ ਕਾਲ ਉਹਨਾਂ ਨੇ ਕੀਤੀ, ਉਹਨਾਂ ਦੇ ਪਹਿਲੇ ਲਫਜ਼ ਤੋਂ ਮੈਨੂੰ ਪਤਾ ਲੱਗ ਗਿਆ ਵੀ ਇਹ ਫਰਾਡ ਕਰਨ ਲੱਗੇ ਮੇਰੇ ਨਾਲ। ਮੈਂ ਕਿਹਾ ਉਹਦੇ ਨਾਲ ਰਿਜ਼ਵਾਨ ਆ ਭਾਈ? ਕਹਿੰਦਾ ਕਿੱਥੇ? ਫਿਰ ਮੈਂ ਨਾਲ ਨਾਲ ਇੰਝ ਗੱਲ ਕਰਦਾ ਸੀ ਨਾ, ਜਿੱਦਾਂ ਮੈਂ ਘਰਦਿਆਂ ਕੋਲ ਇੱਕ ਕਾਲਜ 'ਚ ਮੈਂ ਪੁੱਛਿਆ, ਮੈਂ ਕਿਹਾ ਅਫਜ਼ਲ ਕਿੱਥੇ ਆ? ਵੀ ਉਹਨਾਂ ਨੂੰ ਲੱਗੇ ਵਾਕਈ ਸੀਰੀਅਸ ਹੋਣਾ, ਮਛਲੀ ਫਸ ਗਈ ਹੈ। ਮੈਂ ਤਾਂ ਇਕੱਲਾ ਹੀ ਬੈਠਾ ਸੀ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇੱਕ ਅਧਿਆਨੀਆਂ ਨੂੰ ਫੜ ਲੈਂਦਾ ਤੇ ਮੈਂ ਕੀ ਚੀਜ਼ ਆ, ਫੜੀ ਮੈਂ ਫੜੀ ਰਿਹਾ ਵਾਂ। ਤੁਸੀਂ ਸਾਰੀ ਗੱਲ ਕਰਨ ਤੋਂ ਬਾਅਦ ਨਾ ਆਖਿਰ 'ਚ ਉਹਨੂੰ ਪੁੱਛਣਾ ਸੀ ਆਪ ਕਾਦੀਆਨੀ ਹੈ? ਕਿਆ ਆਪ ਕਾਦੀਆਨੀ ਹੈ? ਬਹੁਤ ਮਿਰਜ਼ੇ ਨੂੰ ਫੰਕਸ਼ਨ ਲੈ ਜਾਣਾ, ਹੁਣ ਜੇ ਕਦੇ ਕਾਲ ਆਈ ਤਾਂ ਹੁਣ ਇਹ ਫੰਕਸ਼ਨ ਕਰਾਂਗੇ ਇਹਨੂੰ। ਬਿਲਕੁਲ ਇਹੀ ਕਰਿਆ, ਉਹਨੂੰ ਕਹਾਂਗਾ ਪਹਿਲੇ ਮਿਰਜ਼ੇ ਨੂੰ ਕਾ, ਮਿਰਜ਼ੇ ਨੂੰ ਕਹਿ ਕਜ਼ਾਲ ਤੇ ਲਾਨਤ ਪਾ ਮਿਰਜ਼ੇ, ਤੇ ਫਿਰ ਭੇਜ ਦਾ ਪੈਸੇ। ਮਾਸ਼ਾਅੱਲਾ ਤੁਸੀਂ ਸਾਰੇ ਭਾਈ ਪਿੱਛੋਂ ਇਹੀ ਨਿਕਲਣ ਜੀ ਜੀ, ਮਾਸ਼ਾਅੱਲਾ ਤੁਸੀਂ ਸਾਰੇ ਭਾਈ ਮੇਰੇ ਨਾਲੋਂ ਵੱਡੇ ਹੋ, ਐਕਸਪੀਰੀਅੰਸ ਵੀ ਜ਼ਿਆਦਾ ਹੋਵੇ ਮੇਰੇ ਨਾਲ। ਮੈਂ ਆਪਣਾ ਇੱਕ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨਾ ਵਾਂ। ਮੈਂ ਕਾਲਜ 'ਚ ਹਾਂ, ਯੂਨੀਵਰਸਿਟੀ 'ਚ ਆਪਣਾ ਫਾਈਨਲ ਈਅਰ ਸਮੈਸਟਰ ਕਲੀਅਰ ਕਰ ਰਿਹਾ ਹਾਂ, ਅਤੇ ਸਾਡੇ ਸਮੈਸਟਰ ਦੇ ਵਿੱਚ ਇੰਟਰਨਸ਼ਿਪ ਸੀ ਯੂਨੀਵਰਸਿਟੀ ਜਿਹੜੀ ਆ, ਉਹ ਵੀ ਪੜ੍ਹ ਕੇ ਆ ਗਏ ਥਾਲੇ, ਕਹਿੰਦਾ ਤੁਸੀਂ ਸਾਰੇ ਮੇਰੇ ਤੋਂ ਵੱਡੇ ਹੋ। ਮਤਲਬ ਇਲਮ ਦੇ ਲਿਹਾਜ਼ ਨਾਲ ਤੁਸੀਂ ਮਾਸ਼ਾਅੱਲਾ ਮੇਰੇ ਤੋਂ ਵੱਡੇ ਹੀ ਹੋ ਸਾਰੇ, ਏਜ ਤੇ ਹੋ ਸਕਦਾ ਬਰਾਬਰ ਹੋ ਗਈ ਹੈ, ਲੇਕਿਨ ਇਲਮ ਦੇ ਲਿਹਾਜ਼ ਨਾਲ ਤੁਸੀਂ ਸਾਰੇ ਮੇਰੇ ਤੋਂ। ਇਲਮ ਕੀ ਤੁਸੀਂ ਸਾਡੇ ਕੋਲ ਕਲਮ ਦੁਆਤ ਵੇਖ ਲਈ? ਨਹੀਂ ਯੂਸਫ ਬਾਈ ਕਿ ਨਾ ਹੈ ਮਾਸ਼ਾਅੱਲਾ, ਮੈਨੂੰ ਪਤਾ ਹੀ ਯੂਸਫ ਬਾਈ ਦਾ, ਡਾਕਟਰ ਸਾਹਿਬ ਦਾ, ਕਿ ਮਤਲਬ ਮੈਂ ਤੇ ਇਹਨਾਂ ਅੱਗੇ ਕੁਛ ਵੀ ਨਹੀਂ। ਅਤੇ ਲਿਹਾਜ਼ਾ ਯੂਨੀਵਰਸਿਟੀ ਦੇ ਵਿੱਚ ਮਤਲਬ ਜਿਹੜੀ ਸਾਡੀ ਸੀ ਇੰਟਰਨਸ਼ਿਪ ਜਦੋਂ ਸਟਾਰਟ ਹੋਣ ਵਾਲੀ ਸੀ ਨਾ, ਅਤੇ ਅਪਲਾਈ ਬੰਦਾ ਕਰਦਾ ਜੋਬ 'ਤੇ। ਹੁਣ ਮੇਰਾ ਹੀ ਕੋਈ ਦੋਸਤ ਸੀ, ਉਹਨੇ ਜਨਾਬੇ ਵਾਲੀ ਮੇਰੇ ਨਾਲ ਇਹਨੂੰ ਜਿਹੜਾ ਫਿਸ਼ਿੰਗ ਈਮੇਲ ਆਖੀ ਦੀ ਹੈ, ਜਿਹਨੂੰ ਆਖੀ ਦਾ ਪ੍ਰੋਪਰ ਸਪੇਅਰ ਫਿਸ਼ਿੰਗ, ਉਹਨੇ ਮੇਰੇ ਨਾਲ ਕੀਤੀ ਹੈ ਕਿ ਕੰਗ੍ਰੈਚੁਲੇ, ਮਤਲਬ ਅਪਲਾਈ ਤਾਂ ਮੈਂ ਕਰ ਰਿਹਾ ਹਾਂ ਜੋਬ 'ਤੇ, ਅਤੇ ਜਨਾਬੇ ਵਾਲੀ ਮੈਨੂੰ ਕਹਿੰਦਾ ਕਿ ਤੇਰੀ ਇੰਟਰਨਸ਼ਿਪ ਹੋ ਗਈ ਹੈ IBM 'ਚ। ਮੈਂ ਵੀ ਐਕਸਾਈਟਿਡ ਹੋ ਗਿਆ, ਮੈਂ IBM 'ਚ ਇੰਟਰਨਸ਼ਿਪ ਹੋ ਗਈ ਹੈ।
ਤੇ ਮੈਂ ਇਸ ਟਾਈਮ ਮਤਲਬ ਯੂਜਲੀ ਆਇਰਲੈਂਡ ਹੁੰਦਾ ਵਾ, ਕਹਿੰਦੇ ਤਾਂ ਤੁਹਾਨੂੰ UK ਮੂਵ ਕਰਨਾ ਪਏਗਾ। ਹੁਣ ਤੁਹਾਨੂੰ ਪਤਾ ਜਦੋਂ ਬੰਦੇ ਦੇ ਅੰਦਰ ਖੁਸ਼ੀ ਹੋਏ, ਖੁਸ਼ੀ ਦੇ ਤਾਸਰਾਤ ਹੋਣ, ਤਾਂ ਬੰਦਾ ਨਹੀਂ ਸੋਚਦਾ ਇੱਕਦਮ, ਅਤੇ ਕਹਿ ਰਹੇ ਨੇ ਵਿਦਇਨ ਅ ਵੀਕ ਤੁਹਾਨੂੰ ਮੂਵ ਕਰਨਾ ਵਾ, ਤਾਂ ਤੁਸੀਂ ਆਓ ਅਤੇ ਤੁਹਾਡੀ ਇੰਟਰਨਸ਼ਿਪ ਅਸੀਂ ਸਟਾਰਟ ਕਰੀਏ। ਅਤੇ ਮੈਂ ਟਿਕਟਾਂ ਵੇਖਣ ਲੱਗ ਪਿਆ, ਅਤੇ ਉਹ ਫਿਰ ਅਚਾਨਕ ਮੇਰੇ ਜਿਹੜਾ ਨਾਲ ਇੱਕ ਦੋਸਤ ਰਹਿੰਦਾ, ਉਹਨੇ ਆਖੀ ਯਾਰ ਕੀ ਹੋ ਗਿਆ ਉਮਰ, ਮੈਂ ਹੈ ਮਾਮਲਾ, ਨੇ ਕਹਿੰਦਾ ਕਾਮ ਡਾਊਨ ਹੋ। ਵੇਖਿਆ ਇੱਕ ਵਾਰੀ ਕਿ ਮਤਲਬ ਕਾਲਜ ਨਾਲ ਕੋਂਟੈਕਟ ਕੀਤਾ, ਕਾਲਜ ਵੀ ਗੋ ਥਰੂ ਕਰ ਰਿਹਾ ਯੂਨੀਵਰਸਿਟੀ ਜਿਹੜੀ, ਅਤੇ ਉਹਨਾਂ ਨੇ ਆਖਿਆ ਵੀ ਇੰਜ ਨਹੀਂ ਜਾਣਾ। ਅਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਬਈ ਇਹ ਮਾਮਲਾਤ ਵੀ ਨੇ। ਫਿਰ ਉਸ ਤੋਂ ਬਾਅਦ ਇਹ ਚੀਜ਼ ਨੂੰ ਮੱਦੇ ਨਜ਼ਰ ਰੱਖਣ ਤੋਂ ਬਾਅਦ ਫਿਰ ਮੈਂ ਸਪੈਸ਼ਲਾਈਜ਼ ਕੀਤਾ ਸਾਈਬਰ ਸਿਕਿਉਰਿਟੀ 'ਚ, ਅਤੇ ਜਿਹੜੀ ਹੁਣ ਮੇਰੀ ਫੀਲਡ ਹੈ ਸਾਰੀ ਐਸੇ ਕੰਮਾਂ ਦੇ ਰਿਲੇਟਿਡ ਹੈ। ਆ ਜਿਹੜੇ ਕਰਦੇ ਨੇ ਨਾ ਦੋ ਨੰਬਰੀਆਂ, ਸਾਡਾ ਕੰਮ ਹੁੰਦਾ ਇਹਨਾਂ ਨੂੰ ਫੜਨਾ, ਦੋ ਨੰਬਰੀਆਂ ਇਹ ਤੇ ਬੜੀ ਬੜੀ ਦੋ ਨੰਬਰੀ ਹੁੰਦੀ ਹੈ ਇਹ ਟੈਕਨੋਲੋਜੀ 'ਚ। ਤੁਸੀਂ ਕਿਹੜੀ ਜਗ੍ਹਾ ਤੇ ਹੋ? ਮੈਂ ਆਇਰਲੈਂਡ, ਆਇਰਲੈਂਡ ਜ਼ਿਆ ਬਾਈ। ਆਇਰਲੈਂਡ ਦੇ ਵਿੱਚ ਵੀ ਇਹ ਕੰਮ ਹੁੰਦਾ? ਮੈਂ ਕਹਿੰਦਾ ਦੁਨੀਆ ਭਰ 'ਚ ਹੁੰਦਾ ਵੇ ਇਹ, ਜਿਹੜੀ ਹੈ ਨਾ 3 ਬਿਲੀਅਨ ਐਨੂਅਲੀ ਲੋਸ ਹੈ, ਜਿਹੜਾ ਕਿ ਨਾ ਫਰੋਡ ਦੀ ਪੇਮੈਂਟਸ ਦਾ ਹੁੰਦਾ ਵੇ। ਅੱਛਾ, ਤੁਸੀਂ ਨਾ ਮੈਨੂੰ ਤੁਹਾਡੇ ਕੋਲ ਮੇਰਾ ਵਟਸਐਪ, ਤੁਸੀਂ ਮੈਨੂੰ ਜ਼ਰਾ ਵਟਸਐਪ 'ਤੇ ਮੈਸੇਜ ਕਰਨਾ, ਤੁਹਾਡੇ ਨਾਲ ਇੱਕ ਕੰਮ ਆ, ਤੁਹਾਡੇ ਕੋਲ ਇੱਕ ਇਨਫੋਰਮੇਸ਼ਨ ਲੈਣੀ। ਜੀ ਮੇਰੇ ਕੋਲ ਤੁਹਾਡਾ ਵਟਸਐਪ ਨੰਬਰ ਮੇਰੇ ਖਿਆਲ ਨਾਲ ਮਿਸਪਲੇਸ ਹੋ ਗਿਆ, ਲੇਕਿਨ ਮੈਂ ਕਿੰਨਾ ਹੈ ਇੱਕ ਮਿੰਟ, ਮੈਂ ਹੁਣੀ ਚੈੱਕ ਕਰਨਾ। ਹੁਣ ਮੈਸੇਜ ਕਰੋ। ਅੱਛਾ ਇੱਥੇ ਅਮਰ ਆਪਣਾ ਜ਼ਿਆ ਬਈ, ਇੱਥੇ ਬੜਾ ਜ਼ਬਰਦਸਤ ਹੈ, ਇੱਥੇ ਨਾ ਉੱਥੋਂ ਪਾਕਿਸਤਾਨ ਦੇ ਵਿੱਚ ਜਾਂ ਡਿਫਰੈਂਟ ਡਿਫਰੈਂਟ ਕੰਟਰੀਜ਼ ਦੇ ਵਿੱਚ ਨਾ ਲੋਕਾਂ ਨੇ ਕਾਲ ਸੈਂਟਰ ਬਣਾਏ ਨੇ, ਅਤੇ ਇੱਥੇ ਸਾਨੂੰ ਬਿਜ਼ਨਸ ਲਾਈਨ ਦੇ ਉੱਤੇ ਕਾਲ ਕਰਕੇ ਕਹਿਣਗੇ ਤੁਹਾਡਾ ਬਿਜਲੀ ਦਾ ਬਿੱਲ ਜਿਹੜਾ ਨਾ ਉਹ ਅਸੀਂ ਪੇ ਕਰਵਾ ਦਿੰਦੇ ਹਾਂ ਡਿਸਕਾਊਂਟ ਦੇ ਨਾਲ, ਅਤੇ ਤੁਹਾਨੂੰ ਜਿਹੜਾ ਨਾ ਉਹ ਅੱਗੇ ਤੋਂ ਬਿੱਲ ਵੀ ਥੋੜ੍ਹਾ ਆਇਆ ਕਰੇਗਾ, ਤੁਸੀਂ ਕੋਂਟਰੈਕਟ ਜਿਹੜਾ ਨਾ ਸਾਡੇ ਨਾਲ ਕਰ ਲਓ। ਅਤੇ ਉਹ ਬੜਾ ਜ਼ਬਰਦਸਤ ਸੀ ਕਿ ਜੀ ਤੁਸੀਂ ਕੁਛ ਨਹੀਂ ਪੇ ਕਰਨਾ, ਕੋਈ ਸ਼ੈ ਨਹੀਂ, ਕੋਈ ਨਹੀਂ, ਅਸੀਂ ਪੇ ਕਰਾਂਗੇ ਸਾਰਾ ਕੁਛ ਵਨ ਟਾਈਮ, ਅਤੇ ਉਸ ਤੋਂ ਬਾਅਦ ਜਿਹੜਾ ਨਾ ਤੁਸੀਂ ਤੁਹਾਡੇ ਕਾਰਡ ਦੇ ਉੱਤੇ ਜਿਹੜਾ 90% ਡਿਸਕਾਊਂਟ ਦੇ ਨਾਲ ਆਇਆ ਕਰੇਗਾ, ਤਾਂ ਤੁਹਾਡਾ ਆਟੋਮੈਟਿਕਲੀ ਜਿਹੜਾ ਪੇ ਹੋ ਜਾਇਆ ਕਰੇਗਾ। ਹੁਣ ਉਹ ਕਰਦੇ ਕੀ ਨੇ, ਇਸ ਤਰ੍ਹਾਂ ਦੀ ਗੱਲ ਕਰਕੇ ਅਤੇ ਅਗਲੇ ਬੰਦੇ ਕੋਲ ਜਿਸ ਤਰ੍ਹਾਂ ਭਾਈ ਦੱਸ ਰਹੇ ਨੇ ਨਾ, ਅਤੇ ਉਹਦੀ ਕਾਰਡ ਡਿਟੇਲ ਲੈ ਲੈਂਦੇ ਨੇ, ਉਹਦੀ ਸਾਰੀ ਕਾਰਡ ਡਿਟੇਲ ਲੈ ਕੇ, ਅਤੇ ਇਹ ਲਓ ਜੀ ਤੁਹਾਡਾ ਕਾਰਡ ਅਸੀਂ ਕਰ ਦਿੱਤਾ, ਅਤੇ ਅੱਜ ਤੋਂ ਬਾਅਦ ਬਿਜਲੀ ਦਾ ਬਿੱਲ ਜਿਹੜਾ ਨਾ ਤੁਹਾਨੂੰ ਲਾਈਕ $100 ਆਉਂਦਾ, ਅਤੇ ਨਾ $75 or $70 ਆਇਆ ਕਰੇਗਾ ਡਿਸਕਾਊਂਟ ਦੇ ਨਾਲ। ਅਤੇ ਉਹ ਉੱਥੋਂ ਲੈ ਕੇ ਅਤੇ ਫਿਰ ਉਹ ਔਨਲਾਈਨ ਸ਼ਾਪਿੰਗ ਸ਼ੁਰੂ ਕਰਦੇ ਨੇ ਡਿਫਰੈਂਟ ਕੰਟਰੀਜ਼ ਦੇ ਵਿੱਚ, ਤੁਹਾਡਾ ਕਾਰਡ ਉੱਥੇ ਜਿਹੜਾ ਨਾ ਉਹਦੀਆਂ ਡਿਟੇਲਾਂ ਯੂਜ਼ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਉਹ ਤੁਸੀਂ ਰਾਤੀ ਸੁਣਦੇ ਹੁੰਦੇ ਹੋ, ਸੁਬਾਹ ਤੁਹਾਨੂੰ ਪਤਾ ਲੱਗਦਾ ਤੁਹਾਡੇ ਅਕਾਊਂਟ ਦੇ ਵਿੱਚ ਉਹ $4,000-$5,000 ਨਿਕਲ ਗਿਆ ਹੈ, ਅਤੇ ਜਿੰਨੀ ਦੇਰ ਨੂੰ ਤੁਹਾਨੂੰ ਪਤਾ ਲੱਗਦਾ $4,000-$5,000 ਨਿਕਲ ਗਿਆ। ਖੈਰ ਉਹ ਇੱਥੇ ਵਾਪਸ ਹੋ ਜਾਂਦਾ ਜੀ, ਹਾਂ ਰਿਫੰਡ ਮਾਰ ਦਿੰਦੇ ਨੇ ਜਾਂ ਕਲੇਮ ਕਰ ਦਿੰਦੇ ਨੇ, ਅਤੇ ਬਰ ਲੈ ਕੇ ਬਹੁਤ ਕਾਮਨ ਹੈ, ਲੋਕੀ ਕਰਦੇ ਨੇ ਇਸ ਤਰ੍ਹਾਂ ਬਹਿ ਕੇ ਇੱਥੇ ਜੀ। ਬਾਈ ਇਸ ਤਰ੍ਹਾਂ ਹੀ ਹੈ, ਮੈਂ ਇੱਕ ਦਿਨ ਨਾ ਮੈਂ ਪਤਾ ਟ੍ਰੇਲਰ ਚਲਾਉਣਾ ਫਰਾਂਸ ਉੱਤੇ ਆ ਸਾ, ਅਤੇ ਉਹਨਾਂ ਮੇਰੇ ਟ੍ਰੇਲਰ ਦੇ ਅੰਦਰ ਆ ਕੇ ਸਪਰੇ ਮਾਰ ਕੇ ਅਤੇ ਬੇਹੋਸ਼ ਕਰ ਲਿਆ ਮੈਨੂੰ, ਅਤੇ ਮੈਨੂੰ ਕੋਈ ਪਤਾ ਨਹੀਂ ਸੁੱਤੇ ਹਾਂ ਮੈਂ, ਅਤੇ ਮੇਰਾ ਕਾਰਡ ਸੈੱਟ ਵੀ ਲੈ ਗਏ, ਮੋਬਾਈਲ ਵੀ ਲੈ ਗਏ। ਸੁਬਹਾ ਮੈਂ ਬੜੀ ਦੇਰ ਨਾਲ ਉੱਠਿਆ, ਯਾਨੀ 6-5 ਵਜੇ ਉੱਠਣਾ ਹੁੰਦਾ ਮੈਂ ਨਮਾਜ਼ ਪੜ੍ਹਨ ਤੋਂ ਬਾਅਦ ਤੁਰ ਪੈਂਦਾ, ਉਦੋਂ ਮੈਂ 9 ਵਜੇ ਉੱਠਿਆ। ਮੈਂ ਕਿਹਾ ਬੜੀ ਅੱਛੀ ਨੀਂਦਰ ਆਈ, ਉੱਠ ਕੇ ਵੇਖਿਆ ਮੇਰਾ ਪਰਸ ਜ਼ਮੀਨ 'ਤੇ ਪਿਆ। ਮੈਂ ਫੌਰਨ ਬੈਂਕ ਨੂੰ ਫੋਨ ਕੀਤਾ ਅਤੇ ਉਹਨੇ ਮੇਰੇ ਉੱਠਣੇ ਤੱਕ ਕਿੰਨੀ ਬੜੀ ਸ਼ਾਪਿੰਗ ਕਰ ਲਈ,
ਲੇਕਿਨ ਇਹ ਵੇ ਕਿ ਮੈਂ ਉਸ ਵੇਲੇ ਬੈਂਕ ਨੂੰ ਦੱਸ ਦਿੱਤਾ ਅਤੇ ਉਹਨਾਂ ਨੇ ਨਾ ਮੇਰੀ ਦੂਜੀ ਕੰਪਨੀ ਦੇ ਨੰਬਰ ਤੋਂ ਅਤੇ ਉਹ ਫਿਰ ਮੇਰੇ ਵਾਪਸ ਆ ਗਏ ਸੀ। ਇਹਦਾ ਮਤਲਬ ਉਹ ਲੈ ਸਕਦੇ ਨੇ ਵਾਪਸ, ਜਿੱਥੇ ਜਿੱਥੇ ਉਹਨੇ ਸ਼ਾਪਿੰਗ ਕੀਤੀ ਉਹ ਪਤਾ ਨਹੀਂ ਉਹ ਘਾਟਾ ਪਿਆ, ਸ਼ਾਇਦ ਦੁਕਾਨਦਾਰ ਨੂੰ ਘਾਟਾ ਪਿਆ ਜਾਂ ਕਿਹਨੂੰ ਪਿਆ, ਲੇਕਿਨ ਮੇਰੇ ਵਾਪਸ ਆ ਗਏ ਸਨ। ਲੇਕਿਨ ਮੋਬਾਈਲ ਜਾਂਦਾ ਰਿਹਾ ਅਤੇ ਬਾਕੀ ਜਿਹੜੀਆਂ ਹੋਰ ਕੁਛ ਚੀਜ਼ਾਂ ਚੀਜ਼ਾਂ ਚੁੱਕੀਆਂ ਸਨ ਉਹ ਲੈ ਗਿਆ। ਅਤੇ ਚੋਰੀ ਦੱਸੋ ਯੂਰਪ 'ਚ ਵੀ ਆਇਆ ਵੇ, ਅਤੇ ਬੜੇ ਚੋਰ ਨੇ ਯੂਰਪੀਅਨ। ਜੀ ਜੀ ਬਿਹਤਰ, ਨਹੀਂ ਨਹੀਂ ਐਂਜੀ ਗੱਲ ਹੈ, ਲੇਕਿਨ ਉਹ ਕਿਸੇ ਨੂੰ ਘਾਟਾ ਨਹੀਂ ਪੈਂਦਾ, ਉਹ ਓਨਲੀ ਬੈਂਕ ਹੈ ਨਾ ਜਿਹੜਾ ਉਹਨੂੰ ਘਾਟਾ ਪੈਂਦਾ ਵੀ ਜਿੱਥੇ ਟ੍ਰਾਂਜੈਕਸ਼ਨ ਹੋ ਗਈ ਹੈ ਉਹਨੂੰ ਉਹ ਮਾਰਕ ਕਰ ਦੇਣਗੇ, ਅਤੇ ਜਿਹੜਾ ਬੈਂਕ ਬੈਂਕ ਦੇ ਆਪਣੇ ਰਿਜ਼ਰਵ ਮਨੀ ਹੁੰਦੀ ਹੈ ਜਿਹੜੀ ਉਹ ਫਿਰ ਉੱਥੋਂ ਤੁਹਾਨੂੰ ਦੇ ਹੜਦਾ ਵੇ। ਕਿਉਂਕਿ ਜਿਹੜੇ ਸ਼ੋਪਕੀਪਰ ਨੇ ਫੋਰ ਐਗਜ਼ਾਮਪਲ ਜੇ ਕਿਸੇ ਨੇ ਪੈਟਰੋਲ ਪਵਾ ਲਿਆ ਵੇ $50 ਦਾ, ਲੈਸ ਸਪੋਜ਼ ਜਾਂ 50 ਯੂਰੋਆਂ ਦਾ, ਅਤੇ ਉਹਨੇ ਉਹਨੇ ਤਾਂ 50 ਯੂਰੋ ਨਹੀਂ ਦੇਣੇ। ਹੋ ਸਕਦਾ ਕਿ ਮਤਲਬ ਸਮਾਲ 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 ਬਿਜ਼ਨਸ ਓਨਰ ਹੈ ਅਤੇ ਇਹਦੀ ਇੱਕ ਇੰਸ਼ੋਰੈਂਸ ਹੁੰਦੀ ਹੈ ਅਤੇ ਉਹ ਫਿਰ ਡਿਫਰੈਂਟ ਟਰਮਸ ਨੇ, ਇਹ ਘਾਟਾ ਓਨਰ ਨੂੰ ਨਹੀਂ ਪੈਂਦਾ, ਹਮੇਸ਼ਾ ਉਹਨੂੰ ਪੈਂਦਾ ਵੇ ਬੈਂਕ ਨੂੰ। ਇੰਸ਼ੋਰੈਂਸ ਕੰਪਨੀਆਂ ਹੁੰਦੀ ਨਾ, ਬੈਂਕ ਵੀ ਇੰਸ਼ੋਰੈਂਸ ਹੁੰਦੀ ਹੈ ਜੀ, ਬੈਂਕ ਵੀ ਇੰਸ਼ੋਰਡ ਹੁੰਦਾ, ਇੰਸ਼ੋਰੈਂਸ ਕੰਪਨੀਆਂ ਪੇ ਕਰਦੀਆਂ। ਲੇਕਿਨ ਉਹਦੇ 'ਚ ਜਿਹੜਾ ਐਂਡ ਯੂਜ਼ਰ ਹੁੰਦਾ ਨਾ, ਮਿਸਾਲ ਤੌਰ 'ਤੇ ਜਿੰਨੇ ਜਿਹਦੀ ਸ਼ੋਪ ਦੇ ਉੱਤੇ ਉਹ ਕਾਰਡ ਯੂਜ਼ ਹੋਇਆ ਫਰੋਡ ਕਾਰਡ, ਉਹ ਇੱਕ ਵਾਰੀ ਉਹਨੂੰ ਉਹਦੀ ਪੇਮੈਂਟ ਹੋਲਡ ਕਰ ਲੈਂਦੇ ਨੇ, ਉਹਨੂੰ ਨਹੀਂ ਦਿੰਦੇ। ਉਹ ਉਹਨੂੰ ਫਿਰ ਫੋਨ ਕਰਕੇ ਉਹ ਕਰਨਾ ਪੈਂਦਾ ਕਿ ਜੀ ਮੈਂ ਇਸ ਤਰ੍ਹਾਂ ਕਸਟਮਰ ਸੀ ਆਇਆ ਮੇਰੇ ਕੋਲ, ਉਹਨੂੰ ਸਾਰੀ ਉਹਦੀ ਉਹਦਾ ਸਾਈਨ ਦੇਣਾ ਪੈਂਦਾ ਕਿ ਜੀ ਆਇਆ ਰਸੀਦ ਮੈਂ ਸਾਈਨ ਕਰਕੇ ਰੱਖੀ ਹੈ, ਦੇਖੋ ਇਹ ਪਰੂਫ ਹੈ। ਉਹ ਫਿਰ ਉਹਨੂੰ ਰਿਲੀਜ਼ ਕਰਦੇ ਨੇ, ਵਰਨਾ ਉਹ ਵੀ ਭੱਬਲ ਭਸੂੜੀ 'ਚ ਪਿਆ ਰਹਿੰਦਾ। ਸਾਡੇ ਕੋਲ ਮਤਲਬ ਆਉਂਦੇ ਨੇ ਨਾ ਕਈ ਵਾਰੀ ਇੱਥੇ ਕਾਲ ਇਸ ਤਰ੍ਹਾਂ ਯੂਜ਼ ਕਰਦੇ ਨੇ, ਖੈਰ ਕਾਲਾ ਮੇਰੇ ਮੂੰਹ 'ਚੋਂ ਨਿਕਲ ਗਿਆ, ਖੈਰ ਇਸ ਤਰ੍ਹਾਂ ਦੇ ਲੋਕ ਆਉਂਦੇ ਨੇ ਜਦੋਂ, ਅਤੇ ਉਹ ਫਿਰ ਹੈ ਕਿ ਅਸੀਂ ਦੇਖ ਲੈਂਦੇ ਹਾਂ ਕਿ ਯਾਰ ਹੈ $70-80 ਤੋਂ ਜ਼ਿਆਦਾ ਪੈਸੇ ਖਰਚ ਕਰ ਰਿਹਾ ਨਾ, ਮੈਂ ਮੁਨਾਸਿਬ ਨਹੀਂ ਹੈ ਨਾ, ਮੈਂ ਕੋਸ਼ਿਸ਼ ਕਰ ਰਿਹਾ ਇਸ ਤਰ੍ਹਾਂ ਨਾ ਕਿਹਾ ਜਾਏ, ਅਤੇ ਉਹ ਉਹਨਾਂ ਕੋਲ ਅਸੀਂ ਸਾਈਨ ਕਰਵਾ ਕੇ ਰੱਖ ਲਈਦੇ ਨੇ, ਅਤੇ ਤਾਂ ਕਿ ਪਤਾ ਲੱਗ ਜਾਂਦਾ ਨਾ ਕਿ 60-70 ਜੋ ਉੱਤੇ ਦਾ ਖਰਚ ਰਿਹਾ ਅਤੇ ਇਹਦਾ ਮੂੰਹ ਇਹੋ ਜਿਹਾ ਨਹੀਂ ਹੈ ਜਾਂ ਇਹਦੇ ਹਰਕਤਾਂ ਨਹੀਂ ਨਜ਼ਰ ਆ ਰਹੀਆਂ, ਤਾਂ ਫਿਰ ਉਹਦੇ ਕੋਲ ਸਾਈਨ ਕਰਵਾ ਕੇ ਰੱਖ ਲਈਦੇ ਨੇ। ਉਹ ਹੁੰਦਾ ਨਾ ਇੱਥੇ, ਤੁਸੀਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਇਹਦਾ। ਉਹ ਪਿਛਲੇ ਦਿਨੋਂ ਇੱਕ ਲੇਡੀ ਆ ਗਈ ਅਤੇ ਉਹ ਮੈਨੂੰ $50 ਦਾ ਨਾ ਬਿੱਲ ਦੇਵੇ, ਅਤੇ ਇੱਧਰ ਉੱਧਰ ਫਿਰ ਰਹੀ ਹੈ। ਮੈਂ ਮੁੰਡੇ ਨੂੰ ਕਿਹਾ, ਮੈਂ ਕਹਿੰਦੇ ਤਾਂ ਨਜ਼ਰ ਰੱਖੀ ਹੈ ਫਰੋਡ ਹੀ, ਅਤੇ ਉਹਦੀਆਂ ਹਰਕਤਾਂ ਹੀ ਦੱਸ ਰਹੀਆਂ ਸੀ, ਇੱਧਰ ਉਹਦੇ ਚੁੱਕ ਉੱਧਰ ਚੁੱਕ, ਇੱਧਰ ਆ ਕੇ ਨਾ ਅਤੇ ਆ ਕੇ ਇੱਕ ਸੋਡਾ ਲਿੱਤਾ ਅਤੇ ਮੈਨੂੰ $50 ਦਾ ਬਿੱਲ ਦੇਵੇ। $2 ਦਾ ਸੋਡਾ ਲੈ ਰਹੀ ਅਤੇ $50 ਦਾ ਬਿੱਲ, ਮੈਂ ਬਿੱਲ ਨਾਲ ਨਹੀਂ ਫੜਦੇ ਹੀ ਅਤੇ ਨਾ ਮੈਂ ਫੋਨ ਚੁੱਕਿਆ ਅਤੇ ਮੈਨੂੰ ਕਹੇ ਕਿ ਨਾ ਮੈਨੂੰ ਚੇਂਜ ਦੇ। ਮੈਂ ਕਿਹਾ ਚੇਂਜ ਨਹੀਂ, ਮੈਂ ਪੁਲਿਸ ਨੂੰ ਕਾਲ ਕਰ ਰਿਹਾ, ਤੂੰ ਮੈਨੂੰ ਫੇਕ ਬਿੱਲ ਦੇ ਰਹੀ ਹੈ। ਕਹਿੰਦੀ ਨਹੀਂ ਹੈ, ਮੇਰੇ ਬੁਆਏਫ੍ਰੈਂਡ ਨੇ ਦਿੱਤਾ। ਮੈਂ ਕਿਹਾ ਤੇਰੇ ਬੁਆਏਫ੍ਰੈਂਡ ਨੇ ਤੈਨੂੰ ਦਿੱਤਾ, ਤੂੰ ਮੈਨੂੰ ਕਿਉਂ ਦਿੱਤਾ? ਅਤੇ ਕਹਿੰਦੀ ਨਹੀਂ, ਮੇਰਾ ਬਿੱਲ ਵਾਪਸ ਕਰ। ਮੈਂ ਕਿਹਾ ਨਾ, ਮੈਂ ਫੋਨ ਚੁੱਕਿਆ, ਮੈਂ ਪੁਲਿਸ ਕਾਲ, ਮੈਂ ਕਿਹਾ ਮੈਂ ਪੁਲਿਸ ਕਾਲ ਕਰਾਂਗਾ, ਤੂੰ ਇੱਥੇ ਖਲੋ, ਤੂੰ ਬਾਹਰ ਵੀ ਨਹੀਂ ਜਾ ਸਕਦੀ। ਉਹਨੂੰ ਥੋੜ੍ਹੀ ਤਸੱਲੀ ਪੈ ਗਈ ਕਿ ਉਹ ਮੈਨੂੰ ਮਿੰਤਾਂ ਤਰਲੇ ਕਿ ਜੀ ਮੇਰੀ ਗਲਤੀ ਨਹੀਂ ਹੈ, ਮੈਨੂੰ ਮੇਰੇ ਬੁਆਏਫ੍ਰੈਂਡ ਨੇ ਦਿੱਤਾ, ਤੇਰੀ ਮਿਹਰਬਾਨੀ, ਮੈਨੂੰ ਦੇ ਦੇ। ਮੈਂ ਕਿਹਾ ਮੈਂ ਤੈਨੂੰ ਬਿੱਲ ਨਹੀਂ ਦਿਆਂਗਾ, ਤੂੰ ਜਾ ਸਕਦੀ ਹੈ। ਅਤੇ ਕਹਿੰਦੇ ਨਹੀਂ, ਮੈਨੂੰ ਨਾ ਤੂੰ ਮੇਰਾ ਬਿੱਲ ਵਾਪਸ ਕਰ ਦੇ ਅਤੇ ਮੈਂ ਦੁਬਾਰਾ ਨਹੀਂ ਆਵੇਂਗੀ, ਮੈਂ ਤੈਨੂੰ ਮੈਂ ਵਾਅਦਾ ਕਰਨੀ ਹੈ। ਮੈਂ ਕਿਹਾ ਚੱਲ ਨਿਕਲਿਆ ਤਾਂ ਮੁੰਡੇ ਨੂੰ, ਮੈਂ ਕਿਹਾ ਮੈਂ ਤੈਨੂੰ ਬਾਹਰ ਕੱਢ ਅਤੇ ਇੱਦਾਂ ਨਜ਼ਰ ਰੱਖੀ, ਜੇ ਇੱਧਰ ਸੱਜੇ ਖੱਬੇ ਨਜ਼ਰ ਆਈ ਤਾਂ ਪੁਲਿਸ ਕਾਲ ਕਰ ਦੇ। ਮੈਂ ਇਸ ਤਰ੍ਹਾਂ ਦੇ ਬਹੁਤ ਸਾਰੇ ਫਰੋਡ ਅਤੇ ਫੇਕ ਬਿੱਲ ਲੈ ਕੇ ਫਿਰਦੇ ਨੇ, ਤੁਹਾਨੂੰ ਜੱਜ ਨਹੀਂ ਕਰ ਸਕਦੇ ਬਿੱਲ ਅਸਲੀ ਕਿ ਨਿਕਲੀ। ਅੱਛਾ ਯੂਸਫੀ ਭਾਈ, ਤੁਸਾਂ ਤਾਂ ਇਹਨੂੰ ਉਂਝ ਫੜਿਆ, ਦੂਰੋਂ ਪਛਾਣ ਲਿਆ ਚੋਰ ਹੈ, ਜਿਵੇਂ ਆਉਂਦੇ ਨੇ ਇਹ ਬਾਜ਼ਾਰ 'ਚੋਂ ਲੰਘੇ ਨਾ ਅਤੇ ਸਾਰੇ ਉੱਠ ਕੇ ਖਲੋ ਜਾਂਦੇ ਨੇ। ਆਉਂਦਾ ਇੰਨੀ ਇੱਜ਼ਤ ਆਉਂਦਾ, ਨਹੀਂ ਤਾਂ ਖਲੋਂਦੇ ਨੇ, ਕੁਛ ਐ ਨਾ ਚੁੱਕ ਕੇ ਨੱਸ ਜਾਏ, ਕੁਛ ਐ ਨਾ ਚੁੱਕ ਕੇ ਭੱਜ। ਸਹੀ ਗੱਲ ਜੀ। ਨਹੀਂ ਪਾਕਿਸਤਾਨ ਦੇ ਵਿੱਚ ਤਾਂ ਹੁਣ ਇਨਫੋਰਮੇਸ਼ਨ ਟੈਕਨੋਲੋਜੀ ਦੇ ਲਿਹਾਜ਼ ਨਾਲ ਲੀਕ ਹੋਣ ਲੱਗ ਪਈ ਹੈ, ਅਤੇ ਬੈਂਕਿੰਗ ਵਗੈਰਾ ਵੀ ਉੱਥੇ ਕਿ ਨਾ ਆ ਰਹੀ ਹੈ, ਕਿ ਮਤਲਬ ਬਹੁਤ ਕਾਮਨ ਹੋਇਆ ਦਾ ਵੇ ਪਾਕਿਸਤਾਨ 'ਚ ਵੀ ਹੈ ਕਿ ਨਾ ਆਪਣੀ ਬੈਂਕ ਡਿਟੇਲਸ ਦੇ ਬਾਰੇ 'ਚ, ਤੇ ਬੈਂਕਰ ਜਿਹੜੇ ਨੇ ਨਾ ਉਹ ਲੀਕ ਕਰਦੇ ਨੇ ਤੁਹਾਡੀ ਡਿਟੇਲਾਂ।
ਬੈਂਕ ਖੁਦ ਲੀਡ ਕਰਦਾ ਹੈ। ਬੇਸ਼ੱਕ ਹੁਣ ਮਾਸ਼ਾਅੱਲਾ ਤੁਸੀਂ ਮੇਰੇ ਖਿਆਲ ਨਾਲ ਤੁਸੀਂ ਡਾਲਰਸ ਦੇ ਸਪੀਕ ਕਰਦੇ ਹੋ, ਇੱਥੇ ਤੁਸੀਂ ਲਾ ਸੁਣੇ ਹੋਣਗੇ ਜੀ ਡੀ ਪੀ ਆਰ ਅਤੇ ਜੀ ਡੀ ਪੀ ਆਰ ਦੀ ਰੈਗੂਲੇਸ਼ਨ ਦੇ ਲਿਹਾਜ਼ ਨਾਲ ਇਹ ਵੀ ਕਿ ਮਤਲਬ ਤੁਸੀਂ ਕ੍ਰੋਸ ਕੰਟਰੀ ਉਹ ਡੇਟਾ ਨਹੀਂ ਭੇਜ ਸਕਦੇ। ਮਤਲਬ ਬਹੁਤ ਜੀ ਇਹਦੇ 'ਤੇ ਕੰਮ ਹੋ ਰਿਹਾ ਵੇ ਹੁਣ ਇੱਥੇ ਯੂਰਪ ਦੇ ਵਿੱਚ, ਇੱਥੇ ਜਿੰਨਾ ਡੇਟਾ ਵੇ ਐਂ ਨਹੀਂ ਚਾਹੁੰਦੇ ਇਹਨਾਂ ਦਾ ਡੇਟਾ ਮਤਲਬ ਅਮੈਰੀਕਾ ਜਾਏ ਜਾਂ ਸਾਊਥ ਅਮੈਰੀਕਾ ਜਾਏ ਜਾਂ ਕਿਤੇ ਹੋਰ ਵੀ ਜਾਏ। ਅਨਫੋਰਚੁਨੇਟਲੀ ਪਾਕਿਸਤਾਨ ਇੱਕ ਵਾਹਦ ਮੁਲਕ ਹੈ, ਵਾਹਦ ਨਹੀਂ ਕਹਿ ਸਕਦਾ, ਹੋਰ ਵੀ ਹੈ ਨੇ ਕਿ ਮਤਲਬ ਜਿੱਥੇ ਡੇਟਾ ਦੀ ਉਹ ਗੱਲ ਹੀ ਨਹੀਂ ਹੈਗੀ, ਲੋਕਾਂ ਨੂੰ ਕੋਈ ਉਸ ਪਾਸੇ ਰੁਝਾਨ ਹੀ ਨਹੀਂ ਹੈਗਾ ਕਿ ਇਹਨੂੰ ਕਿੰਨੀ ਕੁ ਆਵਾਮ ਮਿਸਯੂਜ਼ ਕਰ ਸਕਦੀ ਹੈ। ਅਤੇ ਐਂਜੀ ਗੱਲ ਹੈ ਉਹ ਲੋਕ ਕਿ ਨਾ ਡਿਟੇਲਾਂ ਦੇ ਕੇ ਕਿ ਨਾ ਮਤਲਬ ਫਰੋਡ ਕਰ ਲੈਂਦੇ ਨੇ, ਅੱਲਾ ਮਾਫੀ ਦੇ। ਬਿਲਕੁਲ ਜੀ, ਹੁਣ ਸਾਨੂੰ ਵੀ ਤਾਂ ਫਰਾਡੀ ਟੱਕਰ ਹੀ ਗਏ ਨੇ ਨਾ, 600 ਯੂਰੋ ਨਹੀਂ ਦੇ ਰਹੇ ਉਹਨਾਂ ਦਾ ਵੀ ਤਾਂ ਕੁਝ ਕਰਨਾ ਹੀ ਆ ਨਾ। ਉਹ ਨਹੀਂ, ਉਹਨਾਂ ਨੂੰ ਅਸੀਂ ਫਰਾਡੀ ਨਹੀਂ ਕਹਿੰਦੇ, ਉਹ ਅਸੀਂ ਉਹ ਦਜਾਲ ਦੇ ਪੈਰੋਕਾਰ ਨੇ, ਠੱਗ ਠੱਗ ਸਾਰੇ ਠਾਈ ਗਿਰੀ ਹੈ ਸਾਰੇ ਚੌਲਾਂ ਦੀਆਂ ਚੌਲਾਂ। ਜ਼ਿਆ ਬਾਈ ਹੈ, ਉਮਰ ਸ਼ਫੀਕ ਬਾਈ ਨੇ ਲਿਖਿਆ ਮੈਨੂੰ ਤੁਹਾਡਾ ਨੰਬਰ, ਉਹਨਾਂ ਬਾਈ ਨੇ ਮੈਸੇਜ ਕਰਤਾ ਵੇ, ਅਤੇ ਇਨਸ਼ਾਅੱਲਾ ਮੈਂ ਤੁਹਾਡੇ ਨਾਲ ਕੰਟੈਕਟ ਕਰ ਲੈਣਾ ਇਸ ਕਾਲ ਤੋਂ ਬਾਅਦ ਨਾਲ ਹੀ ਵਟਸਐਪ 'ਤੇ। ਅਤੇ ਜਿਹੜੀ ਯੂਸਫੀ ਬਾਈ ਤੁਸੀਂ ਇਹ ਗੱਲ ਕਰ ਰਹੇ ਹੋ ਨਾ ਕਿ ਇਹ ਜੱਟ ਨਹੀਂ ਹੈਗਾ, ਅਤੇ ਮੈਂ ਉੱਥੇ ਗੱਲ ਪਿਆਰੀ ਲਿਖੀ ਸੀ, ਮੈਂ ਵੀ ਕਹਿੰਦਾ ਜੱਟ ਨਹੀਂ ਹੈਗਾ, ਇਹ ਉਹਲੇ ਜੱਟ ਨੇ ਜਿਨ੍ਹਾਂ ਦੀ ਕੰਧ ਮਰਾਸੀਆਂ ਨਾਲ ਲੱਗਦੀ ਆ। ਹੁਣ ਤੁਸੀਂ ਆਪ ਹੀ ਸਮਝ ਗਏ ਹੋ। ਹਾਂਜੀ, ਇਹ ਉਹ ਜੱਟ ਨੇ ਜਿਨ੍ਹਾਂ ਦੀ ਕੰਧ ਪਿੱਛੇ ਦਰਿਆ ਵਗਦਾ ਹੁੰਦਾ। ਹਾਂਜੀ, ਚਲੋ ਮੈਂ ਭਾਈਆਂ ਕੋਲੋਂ ਚਾਹਵਾਂਗੇ ਇਜਾਜ਼ਤ, ਅਤੇ ਜ਼ਿਆ ਬਾਈ ਮੈਂ ਤੁਹਾਨੂੰ ਕੰਟੈਕਟ ਕਰਦਾ ਵਾਂ, ਅਤੇ ਸਾਰੇ ਕਿ ਨਾ ਆਪਣਾ ਖਿਆਲ ਰੱਖਿਓ, ਅਤੇ ਯੂਸਫੀ ਬਾਈ ਜੇ ਓਕੇ ਹੋਏ ਤਾਂ ਇਟਸ ਬੀਨ ਅ ਵਾਈਲ, ਤੁਸੀਂ ਜੇ ਨਾ ਥੋੜ੍ਹੀ ਜਿਹੀ ਸੁਣਾ ਦਿਓ ਜਾਂ ਕੁਛ ਇਸ਼ਾਰ ਸੁਣਾ ਦਿਓ। ਨਾ ਸ਼ਰੀਫ ਜੀ, ਫਿਰ ਮੈਨੂੰ ਨਾ ਸ਼ਰੀਫ 2 ਮਿੰਟ ਦੇ ਦਿਓ ਪਲੀਜ਼, ਨਾ ਸ਼ਰੀਫ ਮੈਂ ਪੜ੍ਹਨਾ ਇਨਸ਼ਾਅੱਲਾ 2 ਮਿੰਟ ਸਿਰਫ ਜੀ। ਅੱਛਾ ਰਫੀਕ ਭਾਈ, ਤੁਸੀਂ ਜਾ ਰਹੇ ਹੋ ਤੇ ਤੁਸੀਂ ਇੰਜ ਆਖ ਰਹੇ ਹੋ, ਸਾਰੇ ਖਿਆਲ ਰੱਖਿਓ, ਜਿਵੇਂ ਆਖੇ ਖਿਆਲ ਰੱਖਿਓ ਕੁਛ ਐਨ ਚੁੱਕ ਕੇ ਲੈ ਜੇ, ਇੰਜ ਆਉਂਦੇ ਕੁਛ ਸਾਰੇ ਖਿਆਲ ਰੱਖਿਓ। ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਹੈ ਤੁਸੀਂ ਆਪਣਾ ਸਹੀ ਤਰ੍ਹਾਂ ਖਿਆਲ ਰੱਖਿਓ। ਨਹੀਂ ਮੈਂ ਵੈਸੇ ਕਹਿ ਰਿਹਾ ਵੈਸੇ ਸ਼ੁਗਲਨ ਆਖ ਰਿਹਾ ਕਰ ਰਿਹਾ ਗੱਲ ਜੀ ਜੀ। ਅਸਲਾਮ ਅਲੈਕਮ ਮੇਰੇ ਮੀਠੇ ਮੀਠੇ ਮੁਸਲਮਾਨ ਭਾਈ, ਵੀ ਕਿਧਰੇ ਬਰਾੜ ਤੋਂ ਸਾਡੇ, ਬਿਸਮਿਲਲਾ ਚੁੱਕੇ ਨਸ ਜਾ, ਬਿਸਮਿਲਲਾ ਮਲਕ ਇਮਰਾਨ ਆ ਗਿਆ ਹੈ, ਸਦਕੇ ਜਾਈਏ। ਗਮਸਤਾਈ ਗਮਸਤਾਈ, ਚਾਓ ਚਾਓ ਕਮੇ ਵਾ, ਮੈਂ ਦੋਵੇਂ ਸਹੀ ਤਾਂਤੀ ਜੋਰ ਨੇ ਉੱਥੇ ਲਵੇ ਦੋ ਦੋਵੇਂ ਸਹੀ ਸਤਾ ਤੋ ਨਾ ਇਹ ਇਸ ਤੋਂ ਸੈਂਬਰੇ ਕੋਨ ਕੋਨ ਭਾਈ ਨਜ਼ੀਰ ਆਪਣੇ ਡਾਕਟਰ ਸਾਹਿਬ, ਕਿਆ ਬਾਤ ਹੈ ਤੁਹਾਡੀ, ਤੁਸੀਂ ਭਾਵੇਂ ਲਫ਼ਜ਼ ਕੋਈ ਵੀ ਨਹੀਂ ਪਰ ਇੰਝ ਲੱਗਦਾ ਤੁਸੀਂ ਬੋਲ ਰਹੇ ਹੋ ਇਟਾਲੀਅਨ। ਅੱਛਾ ਇਮਰਾਨ ਭਾਈ, ਤੁਸੀਂ ਆਪਣੀ ਨਾਰੋ ਇਸ ਤੋਂ ਕਮੀਨੋ ਲੋ ਦੋ, ਯਾਨੀ ਕਿ ਕਮੀਨੇ ਲੋਕ ਨੇ ਇਹ ਪਿਆਨ ਦੇ ਵਿੱਚੋਂ, ਇਹ ਲੋਕ ਕਮੀਨੇ ਨੇ। ਅੱਛਾ ਇਮਰਾਨ ਭਾਈ, ਤੁਸੀਂ ਆਪਣੀ ਨਵੀਂ ਬਰਾਡ ਚਲਾਈ ਹੈ? ਨਹੀਂ ਮੈਂ ਅੱਗੇ ਚਲਾ ਲੈਂਦਾ ਉਹਨਾਂ ਕਦੇ ਕਦਰੇ ਕਦਰੇ ਨਾ ਨਾ। ਤੇਲ ਕਿੰਨੇ ਪਵਾਇਆ ਤੁਹਾਡੀ ਬਰਾੜ ਚ ਜਿਹੜੀ ਚੱਲੀ ਏ? ਉਹ ਬਸ ਉਹ ਥੋੜਾ ਜਿਹਾ ਯਾਰ ਰਿਜ਼ਰਵ ਤੇ ਲੱਗੀ ਹੋਈ ਆਈ। ਅੱਛਾ
ਮੈਂ ਕੱਲ ਪਰਸੋਂ ਪਹਿਲੀ ਵਾਰੀ ਵੇਖੀ, ਮੈਂ ਤੇ ਆਖਿਆ ਮੁਬਾਰਕ ਦਿਆਂ ਤੇ ਫਿਰ ਲੱਡੂਆਂ ਦਾ ਹੱਕਦਾਰ ਬਣਾ, ਲੱਡੂ ਘੱਲੋ ਮਠਿਆਈ ਖਵਾਓ। ਨਹੀਂ ਅੱਗੇ ਅੱਗੇ ਲਾ ਲੈਣਾ ਮੈਂ ਕਦੀ ਕਦੀ ਨਾ। ਅੱਛਾ ਚਲੋ ਠੀਕ ਹੈ ਫਿਰ, ਕਿਉਂਕਿ ਮੇਰੇ ਕੋਲ ਦੋ ਫੋਨ ਨੇ ਨਾ, ਮੈਂ ਗੱਡੀ ਚਲਾਣੀ ਹੁੰਦੀ ਬਰਾੜ, ਮੈਂ ਆਨ ਕਰਕੇ ਗੱਡੀ ਉਹ ਗੱਡੀ ਚਲਾ ਸਕਦਾ, ਫਿਰ ਉਹ ਲਾ ਲੈਂਦੇ ਨੇ ਯਾ ਆਮਿਰ ਭਾਈ ਹੋਰਾਂ ਜਾਂ ਜ਼ਿਆ ਭਾਈ ਹੋਰਾਂ ਜਾਂ ਅਲੀ ਲਾ ਲੈਂਦਾ, ਫਿਰ ਮੈਂ ਨਾ ਬਈ ਐਵੇਂ ਬਰਾਡਾ ਲਾ ਕਿਹੜੀਆਂ ਕੀ ਕਰਨੀਆਂ। ਤੇ ਕਿੰਨੇ ਕੁ ਫਾਲੋਅਰ ਹੁਣ ਤੇ ਚੱਲਦੀ? ਮੇਰੇ ਨਹੀਂ ਚੱਲ ਰਹੀ, ਮੈਂ ਕੋਸ਼ਿਸ਼ ਕਰਨਾ ਨਾ, ਮੈਂ ਵੀ ਸੜਕਾਂ ਵਹਾਵਾਂ ਟਰਾਲਾ ਵਹਾਵਾਂ ਆਪਣਾ, ਹਜ਼ਾਰ ਹਜ਼ਾਰ ਫਾਲੋਅਰ ਹੋਵੇ ਤੇ ਫਿਰ ਇਹ ਕਿੱਧਰੋਂ ਖਰੀਦ ਕੇ ਕੀਤਾ ਜੀ ਜਾਂ ਅਸਲੀ ਨੇ ਹਜ਼ਾਰ? ਮੇਰੇ ਤਾਂ 7,000 ਨੇ ਅਸਲੀ, ਮੈਂ ਤਾਂ ਇੱਕ ਇਹਨਾਂ ਕੰਮ ਵਾਸਤੇ ਸਾਡੇ ਕੋਲ ਕੋਈ ਪੈਸਾ ਨਹੀਂ। ਵਾਹ, ਮੇਰੇ ਕੋਲ ਨਹੀਂ ਪੇ ਪੂਰੇ ਹੁੰਦੇ, ਮੈਨੂੰ ਇੱਕ 1,000 ਵਿੱਚੋਂ ਦੇ ਦਿਓ ਤਾਂ। ਜਿਹੜੇ ਜਿਹੜੇ ਤੁਸੀਂ ਫਾਲੋਅਰ ਹੈ ਨਾ, ਕਮ ਅਜ਼ ਕਮ ਦਿਨ 100 ਫਾਲੋਅਰ ਜਿਹੜੇ ਹਨ, ਮਿਸਾਲ ਦੇ ਤੌਰ ਤੇ ਲੋਕ 100 ਦਿਨ ਵਿੱਚ ਕਮ ਅਜ਼ ਕਮ ਉਹਨਾਂ ਨੂੰ ਫਾਲੋ ਕੀਤਾ ਕਰੋ। ਅੱਛਾ, ਨਵੇਂ ਬੰਦੇ ਨੂੰ? ਹਾਂ ਠੀਕ, ਉਹਨਾਂ ਚੋਂ ਚਲੋ 100 ਤੋਂ ਫਾਲੋ ਨਾ ਕੀਤਾ ਤਾਂ ਵੀ ਕਾਰੀ ਵੈਸੇ ਛੇ ਵਜੇ ਤਾਂ ਹੀ ਮੈਂ ਨਹੀਂ ਕਰਦਾ, ਮੈਂ ਆਖਿਆ ਉਹ ਆਪਣੇ ਆਪ ਹੀ ਹੋ ਜਾਣ ਦੇ। ਚਲੋ ਖੈਰ। ਅੱਛਾ ਓਲੰਪਿਕ ਕਿੰਨੇ ਕੁ ਦਿਨ ਰਹਿ ਗਏ? ਹਾਂਜੀ, ਓਲੰਪਿਕ ਕਿੰਨੇ ਦਿਨ ਰਹਿ ਗਈ, ਖਤਮ ਹੋਈ ਕਿ ਨਹੀਂ? ਸਾਡੇ ਕੋਲ ਫਿਲਹਾਲ ਵੱਡੀ ਓਲੰਪਿਕ ਤਾਂ ਖਤਮ ਹੋ ਇਹ ਗਈ, ਅੱਗੋਂ ਫਿਰ 28 ਤੋਂ ਸ਼ੁਰੂ ਹੋਣੀ ਹੈ ਤੇ ਹੋਰ ਆਣੀ ਹੈ ਮੇਰਾ ਖਿਆਲ 13 ਸਤੰਬਰ ਤੱਕ ਨਾ। ਉਲੇ ਬੜਾ ਲੰਮਾ ਗੰਜਰਖਾਨਾ ਬਾਈ, ਠੀਕ ਹੋ ਗਿਆ। ਲੋਕਾਂ ਜ਼ਲੀਲ ਕੀਤਾ ਨੇ, ਰੋਡ ਬੰਦ ਹੋਏ ਨੇ, ਚਲਾਨ ਆ ਰਹੇ ਨੇ, 2 ਚਲਾਨ ਮੇਰੇ ਆਣ, ਸਿਰਫ ਮੈਂ ਉਹਨਾਂ ਇੱਕ ਉਹਨਾਂ ਜਿਹੜੀ ਲੈਣ ਹੈ ਨਾ ਉਹ ਰੱਖੀਏ ਇਹਨਾਂ ਵਾਸਤੇ ਓਲੰਪਿਕ ਵਾਲਿਆਂ ਵਾਸਤੇ। ਅੱਛਾ, ਉਹਦੇ 'ਚ ਚਲਾਈ ਜੀ? ਆਟੋਮੈਟਿਕ ਕੈਮਰੇ ਲੱਗੇ ਹੋਏ ਨੇ। ਉਹ ਮੈਂ ਨਾ ਇੱਕ ਦਿਨ ਰਸ਼ ਹੈ ਬੜਾ ਜ਼ਿਆਦਾ ਤੇ ਮੈਂ ਕਿਹਾ ਅੱਗੋਂ 1 ਕਿਲੋਮੀਟਰ ਤੋਂ ਮੈਂ ਮੁੜਨਾ, ਚਲ ਮੱਟ ਰੱਖਣਾ, ਬਾਅਦ 135 ਯੂਰੋ ਦਾ ਘਰ ਚਲਾਉਣ ਆ ਗਏ। ਓਹੋ, ਇਹ ਬੜਾ ਚੁੱਭਦਾ ਇੰਝ ਜਿਹੜਾ ਆ ਜਾਏ ਐਵੇਂ। ਚਲੋ ਅੱਲਾ ਖੈਰ ਕਰੇ, ਮੈਂ ਵੀ ਇਹੀ ਸੋਚ